पर ये गल जो एडा तुहाडा जिवें कहिंदे करीबी रिश्ता है ना जी भरावां वाला रिश्ता ते पर उस रिश्ते दे विच जे आपां ये आपां कदे तुसीं गलबात सांझी कीती मैं कीती इक सलाह दे तौर मैं ते कहा सी पाजी नूं शुरू दे विच वी मैं कहा सी जां तुहाडे मन च जो है जदों मैं पहली वारी पाजी नूं कहा जी जदों पाजी पहली वारी अकाली दल दी टिकट ते खड़े होए आ जी जिस दिन उन्होंने नॉमीनेशन भरे आ जी आपां गए सीगे जी तू भी सी ना मेरे नाल जी आपां गए सीगे उत्ते जी ते पर मैं ये गल कहती सी उन्होंने कि मैं इस राजनीतिक पार्टी लई वोटा नहीं मंग सकता जी है ना और इस गल ते मैं इन्ना ज्यादा पक्का आपदे असूलों ते कि मैं ना आपदे यार दोस्त खातर ना आपदे बापू खातर ना आपदे भरा खातर और ईवन के मैं आपदे बेटे खातर भी एहो जे राजनीतिक जिहड़े विचार है जी उन्हां दे समझौता नहीं कर सकदा जी ते भाजी इस गल दा शायद गुस्सा करके मैं कोई बहुत साफ होके गल भी नहीं सी कही पर उन्हां नूं इह पता सी कि नहीं करूगा जी दुखांत की होया कि भाजी हार गए जे उह जित जांदे जी फिर उह शायद मेरे नाल गुस्से ना हुंदे जी क्योंकि खुशी दे विच जित्तिया होया बंदा बहुत गल्लां माफ कर दिंदा जी जे मेरी ये गलती लगी सी उन्होंने मेरी ये गलती भी माफ़ कर देनी सी कि कोई गल नहीं उन्होंने मैं ऐं कह देना सी चौड़ ची कि कोई गल नहीं पर तू भवन नहीं आया पर देख ला तेरा भरा एम पी बन गया जी दुखांत इतों शुरू होंदा जो हार गए अच्छा मुड़ के बस कदे साड़ी गल ही नहीं हुई गल हुण हट गई फिर उन्होंने आपदे बेटे का विआह किया सारे पंजाब नूं सद्या जिन्हां दी कोई लिंक भी नहीं सीगा उन्हां नाल उन्हां नूं भी सद्या जी मैनू नहीं सद्या फिर गल खत्म हो गई फिर जदों कोई गमी खुशी हुंदी है जिहड़े मौके हुंदे आ किते आउण दे जी ते मेरे फादर साहब दी डैथ होई मेरे बेबे जिहड़े मेरे मासी जी जिन्हां नूं मैं बेबे कहिंदा सी जिन्हां ने मैनूं पालिया उन्हां दी डैथ होई फिर मेरी जन्मदाती माँ दी डैथ हुई ते तू ही कीता सी उन्हां नूं फोन जी फिर वो आए सीगे उदों घरे जी बस ओही मुलाकात मैनूं लगदा मेरी आखरी मुलाकात सी उन्हां नाल पर तुहानूं लगदा नहीं महसूस नहीं करदे तुसीं कि इह नहीं होना चाहीदा सी जां नहीं होना चाहीदा क्योंकि इस तरह के रिश्ते मैं तां कह रहा वी भाजी नूं राजनीति च नहीं जाना चाहीदा इस तरह का कॉम्बीनेशन कह लो या इस तरह का एक लिखत गायक जिहड़े ते एक गल मेरे होर मन च आ रही तुहाडी गल जिस तरह तुसीं जिक्र कीता जी कि बतौर कवि शायर लेखक दे तौर ते अक्सर ये गल अक्सर हुंदी है कि राजनीतिक खेत्र दे विच कलाकार या खिडारी जिहड़े आ उह नहीं जाने चाहिए जी पर दूसरे पासे जे आपां उहनूं दूसरे पासे देखिए कि एक जे असीं माहौल नूं ठीक नहीं समझदे जिस खेत्र नूं असीं ठीक नहीं समझदे अगर उस दे खेत्र दे विच इमोशनल लोग जाणगे जां जिहड़े कलाकार लोग जां खिडारी लोग जां होर किसी भी खेत्र दे इमोशनल लोग जिहड़े आ ਉਹ ਜਾਣਗੇ ਤਾਂ ਕੀ ਉਸ ਖੇਤਰ ਦੇ ਵਿੱਚ ਸੁਧਾਰ ਦੀ ਗੁੰਜਾਇਸ਼ ਜ਼ਿਆਦਾ ਨਹੀਂ ਹੈ ਨਹੀਂ ਮਨਪ੍ਰੀਤ ਤੇ ਦੋ ਗੱਲਾਂ ਨੇ ਜੀ ਜੇ ਮੈਂ ਉਸ ਗੱਲ ਨੂੰ ਆਪਦੀ ਵੀ ਮੇਰੀ ਜੇ ਕੋਈ ਗੱਲ ਪਹਿਲਾਂ ਗਲਤ ਕਹੀ ਗਈ ਤਾਂ ਉਹਨੂੰ ਵੀ ਮੈਂ ਸਪਸ਼ਟ ਕਰਦਾ ਗੱਲ ਰਾਜਨੀਤੀ ਦੇ ਵਿੱਚ ਜਾਣ ਦੀ ਨਹੀਂ ਜੀ ਗੱਲ ਉਸ ਰਾਜਨੀਤਿਕ ਪਾਰਟੀ 'ਚ ਜਾਣ ਦੀ ਹੈ ਜਿਹੜੀ ਗਲਤ ਜੀ ਜਿਹੜੀ ਲੋਕ ਵਿਰੋਧੀ ਹੈ ਜਿਹੜੀ ਪੰਜਾਬ ਵਿਰੋਧੀ ਪਾਰਟੀ ਹੈ ਜੀ ਉਹਦੇ ਵਿੱਚ ਨਹੀਂ ਜਾਣਾ ਜੀ ਗੱਲ ਇਹ ਆ ਅਸੀਂ ਵੀ ਰਾਜਨੀਤੀ ਕਰਦੇ ਹਾਂ ਜੀ ਕਿਸਾਨ ਅੰਦੋਲਨ ਦੇ ਵਿੱਚ ਵੀ ਅਸੀਂ ਹਿੱਸਾ ਲੈਂਦੇ ਹਾਂ ਸਾਡੀ ਕੋਈ ਮਜ਼ਦੂਰਾਂ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਅਸੀਂ ਰਾਜਨੀਤਿਕ ਤੌਰ 'ਤੇ ਚੇਤਨ ਲੋਕ ਹਾਂ ਜੀ ਤੁਸੀਂ ਵੀ ਗਏ ਹੋ ਜੀ ਕਿਸਾਨ ਅੰਦੋਲਨ ਵੇਲੇ ਤੁਸੀਂ ਦੇਖਿਆ ਨਾ ਜੀ ਜੀ ਮੇਰਾ ਮੈਂ ਲੋਕ ਮਤਲਬ ਉਹਨਾਂ ਨੂੰ ਗਾਲਾਂ ਕੱਢਦੇ ਸੀਗੇ ਉਹਨਾਂ ਨੂੰ ਘੇਰ ਕੇ ਖੜ੍ਹ ਜਾਂਦੇ ਸੀਗੇ ਜੀ ਮੋਗੇ ਦਾ ਇੱਕ ਮੈਂ ਵੀਡੀਓ ਦੇਖਿਆ ਮੈਂ ਕੋਈ ਖੁਸ਼ ਥੋੜ੍ਹੀ ਹੋਇਆ ਇਸ ਗੱਲ ਮੈਨੂੰ ਬਹੁਤ ਦੁੱਖ ਹੋਇਆ ਪਰ ਮੈਨੂੰ ਇਹ ਵੀ ਹੋਇਆ ਕਿ ਦੇਖੋ ਮੈਂ ਜਿਹੜੀ ਗੱਲ ਚਾਹੁੰਦਾ ਸੀ ਭਾਜੀ ਨੇ ਉਹ ਨਹੀਂ ਕੀਤੀ ਤਾਂ ਅੱਜ ਉਹਨਾਂ ਨੂੰ ਆਹ ਕੁਛ ਦੇਖਣਾ ਪੈ ਰਿਹਾ ਪਰ ਤੁਹਾਨੂੰ ਇਹ ਲੱਗਦਾ ਕਿ ਤੁਹਾਨੂੰ ਗੱਲ ਕਰ ਲੈਣੀ ਹੁਣ ਵੀ ਚਾਹੀਦੀ ਹੈ ਕਿਸੇ ਤਰ੍ਹਾਂ ਦੀ ਵੀ ਗੱਲ ਹੈ ਤੁਹਾਡਾ ਰਿਸ਼ਤਾ ਜਿਹੜਾ ਉਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਕਿਸੇ ਹਾਲਾਤ ਬਣਦੇ ਨੇ ਮਨਪ੍ਰੀਤ ਜਦੋਂ ਗੱਲ ਕਰੇ ਦੀ ਨਹੀਂ ਹੁੰਦੀ ਜੀ ਕਈ ਹਾਲਾਤ ਇੱਦਾਂ ਦੇ ਬਣਦੇ ਨੇ ਤੁਸੀਂ ਵੱਖ ਹੋ ਜਾਂਦੇ ਜਿਵੇਂ ਵੱਖ ਹੋ ਗਏ ਇਸੇ ਤਰ੍ਹਾਂ ਕਦੇ ਹਾਲਾਤ ਇੱਦਾਂ ਦੇ ਬਣਨਗੇ ਹੈ ਨਾ
है ना, असी अपने बारे, मैं हुण पिछे मेरा एक इंटरव्यू सीगी बाहरले चैनल रेडियो चैनल खातर जी, तो मेरे लिए अनएक्सपेक्टेड सी, वो चैनल वाले ने हंस भाई नु कहा कि अमरदीप बारे कुछ बोलो जी, तो जो हंस भाई ने बोल के भेजा जी, वो बहुत ज्यादा इमोशनल सी, बहुत ज्यादा भावुक सी जी, और मैंने चैनल वाले ने भी कहा के भाजी ने तो लंबा बहुत बोल के भेजा सी, असि तक कट के छोटा सुनाया, तो बहुत इमोशनल हो गए सी जी, तो मैंनू बड़ा चंगा लग्या कि आफ्टर ऑल चलो भरा तो मेरा ही है जी, साड़ी वो अटैचमेंट तो हैगी हुई है जी, पर बाहरी तौर पर जो कई गल्लां ने जिहड़ियां जिन्हां दा जो हालात उदा दे होणगे मिल भी जावांगे, वो इदा दी कोई लकीर नहीं खींची भी जी, इत्थे जर्मनी दीआं महसूस ਮਿਹਨਤ ਨੂੰ ਬਰਬਾਦ ਹੋਣ ਤੋਂ ਬਾਅਦ ਜਿਹੜਾ ਦੁੱਖ ਹੁੰਦਾ ਜੀ, ਉਹੀ ਦੁੱਖ ਹੁੰਦਾ, ਮਤਲਬ ਜਿਵੇਂ ਜੱਟ ਦੀ ਪੱਕੀ ਫਸਲ ਉੱਤੇ ਗੜੇ ਅਚਨਚੇਤ ਹੀ ਪੈ ਗਏ ਨੀ ਜੀਤ ਸੀਗਾ, ਹਨਾ, ਜਾਂ ਜਿਵੇਂ ਕਣਕ ਨੂੰ ਅੱਗ ਲੱਗ ਜੇ, ਹਨਾ, ਜਾਂ ਕਿਸੇ ਦਾ ਹੜਾਂ 'ਚ ਕੁਛ ਤਬਾਹ ਹੋ ਜੇ, ਜਾਂ ਪਿੰਡਾਂ ਦੇ ਪਿੰਡ ਤਬਾਹ ਹੋ ਜਾਂਦੇ ਨੇ, ਉੱਜੜ ਜਾਂਦੇ ਨੇ ਜੀ, ਉਸ ਤਰ੍ਹਾਂ ਦਾ ਹੀ ਦੁੱਖ ਹੁੰਦਾ ਇਹ, ਜਿਹੜਾ ਤੁਹਾਡੀ ਆਪਦੀ ਕ੍ਰੀਏਟੀਵਿਟੀ ਤੁਸੀਂ ਕੋਈ ਕੀਤੀ ਹੁੰਦੀ ਹੈ ਜੀ, ਮੈਂ ਫਿਰ ਉਹੀ ਗੱਲ ਕਹਿ ਰਿਹਾ, ਜੇ ਉਹ ਕ੍ਰੀਏਟੀਵਿਟੀ ਉਹ ਕਰੈਕਟ ਜਿਹੜਾ ਕਲਾਕਾਰ ਆ ਉਹ ਲੋਕਾਂ 'ਚ ਪ੍ਰਵਾਨ ਹੋ ਕੇ ਚੱਲਦਾ ਰਹੇ ਜੀ, ਫਿਰ ਵੀ ਖੁਸ਼ੀ ਹੁੰਦੀ ਹੈ, ਫਿਰ ਕੀ ਹੋ ਗਿਆ ਹੁਣ, ਮਤਲਬ ਇਹ ਕੋਈ ਲਿਖਾਇਆ ਥੋੜ੍ਹੀ ਸੀ ਜੀ, ਹੈ ਨਾ, ਕਿਤੇ ਵੀ ਕੋਈ ਵੀ ਬੰਦਾ ਕਿਤੇ ਵੀ ਹਿੱਟ ਹੋ ਸਕਦਾ, ਆਪਦਾ ਕੰਮ ਕਰੀ ਜਾਵੇ, ਪਰ ਜੇ ਜੱਟ ਦੀ ਜਿਸ ਤੁਸੀਂ ਗੱਲ ਕੀਤੀ ਹੈ ਕਿ ਪੱਕੀ ਫਸਲ 'ਤੇ ਗੜੇ ਪੈ ਜਾਂਦੇ ਆ ਜੀ, ਤਾਂ ਫਿਰ ਉਹ ਅਗਲੀ ਵਾਰੀ ਫਿਰ ਫਸਲ ਬੀਜਦਾ, ਬਿਲਕੁਲ ਬੀਜਦਾ ਹਾਂਜੀ, ਅਤੇ ਤੁਹਾਡੇ ਮਨ 'ਚ ਇਹ ਹੈ ਕਿ ਜੇਕਰ ਮੇਰੀ ਮਿਹਨਤ ਜਿੰਨੀ ਮੈਂ ਕੀਤੀ ਆ ਉਹਦਾ ਮੈਨੂੰ ਰਿਜ਼ਲਟ ਮਿਲਣਾ ਚਾਹੀਦਾ ਸੀ, ਜਾਂ ਲੰਮਾ ਸਮਾਂ ਉਹ ਗੱਲ ਚੱਲਣੀ ਚਾਹੀਦੀ ਸੀ ਜੀ, ਤਾਂ ਉਦੋਂ ਬਾਅਦ ਉਸ ਖੇਤਰ ਦੇ ਵਿੱਚ ਹੋਰ ਮਿਹਨਤ ਕਰਕੇ ਹੋਰ ਕੰਮ ਵੀ ਤਾਂ ਕੀਤਾ ਜਾ ਸਕਦਾ ਸੀ, ਇਹ ਗੱਲ ਨਹੀਂ ਮਨ 'ਚ ਆਉਂਦੀ? ਨਹੀਂ, ਮੈਂ ਕੀਤਾ ਸੀ ਜੀ, ਉਹ ਨਹੀਂ ਸੁਣਿਆ ਕਿਸੇ ਨੇ ਜੀ, ਮੈਂ ਮੀਨੂ ਸਿੰਘ ਨੂੰ ਕੀਤਾ ਸੀ ਪੇਸ਼ ਜੀ, ਬਹੁਤ ਮਿਹਨਤ ਕੀਤੀ ਸੀ ਜੀ, ਬਹੁਤ ਸੁਰੀਲਾ ਵੀ ਗਾਉਂਦੀ ਸੀ ਜੀ, ਔਰ ਬਹੁਤ ਸਾਰੇ ਲੋਕਾਂ ਨੂੰ ਉਹਦੀ ਆਵਾਜ਼ ਤੋਂ ਰਾਣੀ ਰਣਦੀਪ ਦੀ ਆਵਾਜ਼ ਦਾ ਹੀ ਭੁਲੇਖਾ ਪੈਂਦਾ ਸੀ ਜੀ, ਪਰ ਉਸ ਟਾਈਮ ਸਮਾਂ ਬਦਲ ਚੁੱਕਿਆ ਸੀ, ਪਰ ਸੁਰੀਲੇ ਲੋਕਾਂ ਨੂੰ ਕਿਸੇ ਨੇ ਸੁਣਨਾ ਬੰਦ ਕਰਤਾ ਸੀ, ਜਾਂ ਸੁਰੀਲੀਆਂ ਕੁੜੀਆਂ ਦੀ ਬਜਾਏ ਸੋਹਣੀਆਂ ਕੁੜੀਆਂ ਨੂੰ ਦਿੱਖ ਦੇ ਰੂਪ ਦੇ ਵਿੱਚ ਜਾਂ ਉੱਦਾਂ ਦੇ ਗਾਣੇ ਉਹ ਡਿਫਰੈਂਟ ਸੀ, ਕਿਸੇ ਨੇ ਨਹੀਂ, ਜਦੋਂ ਕਿ ਸਪੀਡ ਰੈਕਰਡ ਨੇ ਪੇਸ਼ ਰਿਲੀਜ਼ ਕੀਤੀ ਸੀ, ਬਹੁਤ ਵੱਡੀ ਕੰਪਨੀ ਸੀ ਪੰਜਾਬ ਦੀ ਜੀ, ਪਰ ਉਹ ਕਿਸੇ ਨੇ ਨਹੀਂ ਸੁਣੀ, ਪਰ ਤੁਹਾਨੂੰ ਲੱਗਦਾ ਤੁਸੀਂ ਹਾਰ ਮੰਨਣ ਵਾਲੇ ਹੈਗੇ? ਮੈਂ ਹਾਰ ਨਹੀਂ ਮੰਨੀ, ਜੇ ਮੈਂ ਹਾਰ ਮੰਨੀ ਹੁੰਦੀ ਤਾਂ ਮੈਂ ਡੇਰੇ ਡੂਰੇ 'ਚ ਕਿਤੇ ਬਹਿ ਜਾਂਦਾ ਜੀ, ਜਾਂ ਮੈਂ ਕਿਤੇ ਪਿੰਡ ਜਾ ਕੇ ਮਤਲਬ ਹੋਰ ਕੋਈ ਆਪਦੀ 2 ਕਿੱਲੇ ਜ਼ਮੀਨ 4 ਕਿੱਲੇ ਜ਼ਮੀਨ ਠੇਕੇ 'ਤੇ ਲੈ ਕੇ ਉਹ ਕੰਮ ਕਰਨ ਲੱਗ ਜਾਂਦਾ, ਮੈਂ ਫਿਲਮਾਂ ਜੇ ਬਣਾ ਰਿਹਾ ਜੀ, ਜਾਂ ਮੈਂ ਕਲਾ ਦੇ ਖੇਤਰ 'ਚ ਕੰਮ ਕਰ ਰਿਹਾ, ਤਾਂ ਇਟ ਮੀਨਸ ਇਹ ਹੈ ਕਿ ਮੈਂ ਹਾਰ ਨਹੀਂ ਮੰਨੀ ਜੀ, ਮੇਰੀ ਫਿਲਮ ਵੀ ਜੋਰਾ ਜਿਸ ਦਿਨ ਰਿਲੀਜ਼ ਹੋਈ ਸੀ ਉਹਦੇ ਸਰਸੇ ਵਾਲੇ ਬਾਬੇ ਦਾ ਰੌਲਾ ਪੈ ਗਿਆ ਸੀ ਜੀ, ਪਰ ਮੈਨੂੰ ਪਤਾ ਸੀ ਕਿ ਮੈਂ ਚੰਗੀ ਫਿਲਮ ਬਣਾਈ ਹੈ, ਜਿੱਦੇ ਫਿਲਮ ਲੋਕਾਂ ਦੇ ਸਾਹਮਣੇ ਆਈ ਲੋਕ ਮੰਨਦੇ ਆ, ਅੱਜ ਵੀ ਮੰਨਦੇ ਆ, ਹੁਣ ਮੁੜ ਕੇ ਤਾਂ ਉਹ ਗੱਲਾਂ ਜਿਹੜੀਆਂ ਮੈਨੂੰ ਦੱਸਣ ਦੀ ਲੋੜ ਨਹੀਂ ਜੀ, ਹੁਣ ਤੁਸੀਂ ਫਿਲਮਾਂ ਦੀ ਗੱਲ ਹੈ, ਤੁਸੀਂ ਜੋਰਾ ਫਿਲਮ ਬਣਾਈ ਜੀ, ਅਤੇ ਜੋਰਾ ਸੈਕਿੰਡ ਚੈਪਟਰ ਬਣਿਆ, ਉਸ ਤੋਂ ਬਾਅਦ ਹੁਣ ਤੁਹਾਡੀ ਤੀਜੀ ਮਰ ਜਾਣੀ ਫਿਲਮ ਜਿਹੜੀ ਹੈ ਤਿਆਰ ਜੀ, ਖਾਸ ਤੌਰ 'ਤੇ ਨੌਜਵਾਨ ਕੇਂਦਰਿਤ ਜਾਂ ਨੌਜਵਾਨਾਂ ਦੇ ਮੁੱਦਿਆਂ 'ਤੇ ਕੇਂਦਰਿਤ ਜਾਂ ਨੌਜਵਾਨਾਂ ਦੀਆਂ ਸਮੱਸਿਆਵਾਂ 'ਤੇ ਕੇਂਦਰਿਤ ਜੀ, ਇਹ ਤਿੰਨੇ ਫਿਲਮਾਂ ਜੀ, ਇਹ ਕੋਈ ਸੁਚੇਤ ਯਤਨ ਸੀ ਕਹਿ ਲਓ ਕਿ, ਮਤਲਬ ਤੁਸੀਂ ਹੋਰ ਵਿਸ਼ੇ 'ਤੇ ਵੀ ਸਮਾਜਿਕ ਕਿਸੇ ਰੂਪ 'ਤੇ ਬਣਾਇਆ ਜਾ ਸਕਦੀ ਸੀ? ਪਹਿਲੀ ਗੱਲ ਤਾਂ ਉਹ ਇਹ ਹੈ ਕਿ ਮੈਂ ਖੁਦ ਨੌਜਵਾਨ ਹਾਂ ਜੀ, ਮੈਂ ਉਵੇਂ ਹੀ ਸੋਚਦਾ ਜਿਵੇਂ 25 ਸਾਲ ਦਾ ਮੁੰਡਾ ਸੋਚਦਾ, ਮੈਂ ਉਵੇਂ ਹੀ ਕੰਮ ਕਰਦਾ ਜਿਵੇਂ 25 ਸਾਲ ਦਾ 26 ਸਾਲ ਦਾ ਮੁੰਡਾ ਕੰਮ ਕਰਦਾ ਜੀ, ਔਰ ਮੇਰੇ ਜਿਹੜੇ ਵਿਸ਼ੇ ਨੇ ਜੀ ਉਹ ਨੌਜਵਾਨ ਕੇਂਦਰਿਤ ਇਸ ਕਰਕੇ ਨੇ ਕਿ ਮੈਂ ਨੌਜਵਾਨ ਹੁੰਦੇ ਹੋਏ ਹੀ ਆਪਣੀ ਜ਼ਿੰਦਗੀ ਨੂੰ ਸਭ ਤੋਂ ਵੱਧ ਸਮਝਿਆ, ਤੇ ਜਿਹੜੀਆਂ ਸਮੱਸਿਆਵਾਂ ਨੌਜਵਾਨ ਹੁੰਦੇ ਮਾਨਸਿਕ ਤੌਰ ਤੇ ਖਾਸ ਕਰ ਦਰਪੇਸ਼ ਆਈਆਂ ਜੀ, ਉਹ ਮੇਰੇ ਅੰਦਰ ਹਮੇਸ਼ਾ ਚੱਲਦੀਆਂ ਰਹਿੰਦੀਆਂ ਨੇ, ਇਸ ਕਰਕੇ ਮੇਰਾ ਜਦੋਂ ਵੀ ਮੈਨੂੰ ਪ੍ਰਭਾਵਿਤ ਕਰਦਾ ਜਾਂ ਜਿਹੜਾ ਮੈਨੂੰ ਕੋਈ ਪ੍ਰੇਰਣਾ ਦਿੰਦਾ ਉਹ ਮੇਰਾ ਨੌਜਵਾਨ ਪੱਖ ਆ ਜਿਹੜਾ ਉਹੀ ਦਿੰਦਾ, ਤੇ ਮੈਨੂੰ ਲੱਗਦਾ ਕਿ ਯਾਰ ਆਹ, ਕਿਉਂਕਿ ਜੇ
ਮੈਂ ਆਪਦੇ ਬੇਟੇ ਨਾਲ ਗੱਲ ਕਰਦਾ, ਉਹ ਮੇਰੇ ਲਈ ਦੋਸਤ ਹੈ ਜੀ। ਮੇਰਾ ਬੇਟਾ, ਮੇਰੇ ਦੋਨੇ ਬੇਟੇ ਮੇਰੇ ਨਾਲ ਦੋਸਤ ਦੇ ਤੌਰ ਤੇ ਵਿਚਰ ਰਹੇ ਨੇ ਜੀ। ਮੇਰਾ ਕੋਈ ਵੀ ਦੋਸਤ ਆ ਜਿਹੜਾ ਉਹ 50 ਸਾਲ ਦਾ ਨਹੀਂ ਗਾ ਜੀ। 50 ਸਾਲ ਕੋਈ ਉਹ ਮੇਰੇ ਤੋਂ ਅੱਡ ਹੋ ਜਾਂਦੇ ਨੇ ਜਿਹੜੇ ਮੇਰੇ ਜਿਹੜੀ ਉਮਰ ਦੇ ਸੀ। ਹੁਣ ਤੱਕ ਆਉਂਦੇ ਅੱਜ ਤੋਂ 10 ਸਾਲ ਪਹਿਲਾਂ ਹੀ ਅੱਡ ਹੋ ਗਏ ਕੋਈ ਆਪਦੇ ਕਾਰੋਬਾਰ ਚ, ਆਪਦੇ ਕੋਈ ਕਿਤੇ। ਮੇਰੇ ਨਾਲ ਜਿਹੜੇ ਰਹਿੰਦੇ ਨੇ ਲੋਕ ਜੀ, ਉਹ 28-35 ਸਾਲ ਜਾਂ ਇਦੋਂ ਘੱਟ ਉਮਰ ਦੇ ਇਹੋ ਜਿਹੇ ਜਿਹੜੇ ਨੌਜਵਾਨ ਹੀ ਰਹਿੰਦੇ ਨੇ। ਅਤੇ ਮੈਨੂੰ ਆਪਣੇ ਆਪ ਨੂੰ ਜਿਹੜਾ ਹੈਗਾ ਨੌਜਵਾਨ ਰੱਖਣ ਦੇ ਲਈ ਇਹ ਗੱਲ ਮੈਨੂੰ ਚੰਗੀ ਵੀ ਲੱਗਦੀ ਹੈ ਨਾ। ਅਤੇ ਕਿਉਂਕਿ ਮੈਂ ਉਹਨਾਂ ਨਾਲ ਐਂ ਕਦੇ ਨਹੀਂ ਵਰਤਦਾ ਉਹਨਾਂ ਨਾਲ ਕਿ ਮੈਂ ਬਜ਼ੁਰਗ ਹਾਂ, ਸਾਡੇ ਵੇਲੇ ਭਾਈ ਫਲਾਨੀ ਗੱਲ ਹੁੰਦੀ ਸੀ, ਤੁਹਾਡੇ ਵੇਲੇ ਭਾਈ ਐਂ ਹੋ ਗਿਆ, ਇਹੋ ਜਿਹੀਆਂ ਗੱਲਾਂ ਮੈਂ ਨਹੀਂ ਕਰਦਾ। ਮੈਨੂੰ ਅਪ ਟੂ ਡੇਟ ਹੈ ਨਾ ਇੱਕ ਹੋਣਾ ਆਉਂਦਾ, ਅਪਡੇਟ ਹੋਣਾ ਆਉਂਦਾ ਮੈਨੂੰ। ਜਿੱਦਾਂ ਸਾਡਾ ਮੋਬਾਈਲ ਆਉਂਦਾ ਉਵੇਂ ਹੀ ਮੈਨੂੰ ਹੋਣਾ ਆਉਂਦਾ। ਇਸੇ ਕਰਕੇ ਮੈਂ ਸਿਨੇਮਾ ਬਣਾ ਸਕਦਾ, ਇਸੇ ਕਰਕੇ ਮੈਂ ਫਿਲਮ ਬਣਾ ਸਕਦਾ, ਲਿਖ ਸਕਦਾ, ਸਭ ਕੁਛ ਕਰ ਸਕਦਾ, ਦੁਨੀਆਂ 'ਚ ਵਿਚਰ ਸਕਦਾ। ਮੇਰੇ ਇਸ ਕਰਕੇ ਨੌਜਵਾਨ ਮੇਰੇ ਦੇ ਲਈ ਮੇਰਾ ਮਨਪਸੰਦ ਵਿਸ਼ਾ ਨੇ। ਉਹ ਚਾਹੇ ਜੋਰਾ ਸੈਕਿੰਡ ਚੈਪਟਰ, ਚਾਹੇ ਮਰ ਜਾਣੇ, ਚਾਹੇ ਇਦੋਂ ਬਾਅਦ ਵਾਲੀਆਂ ਵੀ, ਉਹ ਸਾਰੀਆਂ ਨੌਜਵਾਨ ਕੇਂਦਰਿਤ ਹੀ ਹੈਗੇ। ਕਿਉਂਕਿ ਨਾਲ ਦੀ ਨਾਲ ਇਹ ਵੀ ਗੱਲ ਆ ਕਿ ਸਿਨੇਮੇ ਦਾ ਦਰਸ਼ਕ ਵਰਗ ਵੀ ਸਭ ਤੋਂ ਵੱਡਾ ਜਿਹੜਾ ਹੈਗਾ ਉਹ ਨੌਜਵਾਨ ਵਰਗ ਹੀ ਹੈ ਨਾ। ਖੈਰ ਇਹ ਗੱਲ ਕੋਈ ਮੇਰੇ ਲਈ ਮਾਇਨੇ ਨਹੀਂ ਰੱਖਦੀ, ਪਰ ਮੈਂ ਇਹ ਗੱਲ ਵੀ ਰੱਖਦਾ ਨਾਲ ਦੀ ਨਾਲ ਕਿ ਫਿਲਮ ਬੇਸ਼ੱਕ ਮੈਂ ਨੌਜਵਾਨਾਂ ਨੂੰ ਲੈ ਕੇ ਬਣਾਈ ਹੋਵੇ, ਉਹਨੂੰ ਦੇਖਣ ਸਾਰੇ ਔਰ ਦੇਖਦੇ ਆ ਮੇਰੀ ਫਿਲਮ। ਮੈਨੂੰ ਫੋਨ ਆਉਂਦੇ ਆ, ਮੈਸੇਜ ਆਉਂਦੇ ਆ, ਹਰ ਤਰ੍ਹਾਂ ਦੇ ਦਰਸ਼ਕ ਵਰਗ ਦੇ ਮੈਨੂੰ ਮੈਸੇਜ ਆਉਂਦੇ ਆ, ਫੋਨ ਆਉਂਦੇ ਆ। ਇਸ ਕਰਕੇ ਮੈਨੂੰ ਲੱਗਦਾ ਮੈਂ ਕੋਈ ਗਲਤ ਗੱਲ ਨਹੀਂ ਕਰ ਰਿਹਾ, ਠੀਕ ਗੱਲ ਹੈ। ਫਿਲਮ ਲੇਖਣ ਅਤੇ ਫਿਲਮ ਨਿਰਦੇਸ਼ਨ ਜੀ, ਇਹਦਾ ਜਿਸ ਤਰ੍ਹਾਂ ਤੁਸੀਂ ਜ਼ਿਕਰ ਪਿੱਛੇ ਕੀਤਾ ਕਿ 7 ਸਾਲ ਤੁਸੀਂ ਸੁਪਨਾ ਲਿਆ ਸੀ ਜੀ, ਪੰਜਾਬੀ 'ਚ ਹੀਰ ਰਾਂਝਾ ਬਣਾਉਣ ਨੂੰ ਸੋਚੀ ਸੀ ਜੀ। ਜਿਹੜਾ 7 ਸਾਲ ਦੀ ਉਮਰ 'ਚ ਸੁਪਨਾ ਸੋਚਿਆ ਸੀ ਜਾਂ ਉਸ ਤੋਂ ਬਾਅਦ ਜਵਾਨੀ ਵੇਲੇ ਅਗਾਂਹ ਥੋੜ੍ਹਾ ਵੱਡੇ ਹੋ ਕੇ ਜੀ, ਤੁਸੀਂ ਹੁਣ ਵੀ ਨੌਜਵਾਨ ਹੋ ਤੁਸੀਂ ਕਿਹਾ ਜੀ, ਫਿਰ ਹੀਰ ਰਾਂਝਾ ਹੁਣ ਬਣਾਉਣ ਦੀ ਨਹੀਂ ਸੋਚੀ? ਪੰਜਾਬੀ ਦੇ ਵਿੱਚ ਇੱਕ ਹੀਰ ਰਾਂਝਾ ਸ਼ੁਰੂ ਹੋਈ ਸੀ। ਅੱਛਾ, ਔਰ ਕਮਾਲ ਦੀ ਗੱਲ ਇਹ ਆ ਵੀ ਉਹਦੇ 'ਚ ਹੰਸ ਭਾਅ ਜੀ ਹੀ ਰਾਂਝਾ ਦਾ ਰੋਲ ਕਰ ਰਹੇ ਸੀ। ਅੱਛਾ, ਤੇ ਹੀਰ ਦਾ ਰੋਲ ਕਰ ਰਹੇ ਸੀ ਅਮਰ ਨੂਰੀ ਜੀ। ਅੱਛਾ, ਉਹ ਫਿਲਮ ਦਾ ਮਹੂਰਤ ਵੀ ਹੋਇਆ, ਉਹਦੀਆਂ ਫੋਟੋਆਂ ਵੀ ਆਈਆਂ, ਹੁਣ ਵੀ ਤੁਸੀਂ ਦੇਖ ਸਕਦੇ ਹੋ ਫੋਟੋਆਂ ਜੀ। ਊਧਮ ਸਿੰਘ ਨਗਰ ਵਾਲੇ ਹੰਸ ਭਾਅ ਜੀ ਦੇ ਆਫਿਸ ਦੇ ਵਿੱਚ ਉਹ ਲੱਗੀਆਂ ਹੁੰਦੀਆਂ ਸੀ ਫੋਟੋਆਂ ਜੀ, ਪਰ ਉਹ ਫਿਲਮ ਬਣ ਨਹੀਂ ਸਕੀ ਜੀ। ਉਦੋਂ ਬਾਅਦ ਜਦੋਂ ਮੈਂ ਫਿਲਮਾਂ ਬਣਾਉਣ ਦੇ ਲਈ ਕਾਬਲ ਹੋਇਆ ਜੀ, ਮੈਂ ਜਦੋਂ ਨੂੰ ਸੋਚਿਆ ਜੀ ਕਿ ਹੁਣ ਮੇਰਾ ਸਹੀ ਟਾਈਮ ਆ ਕਿ ਮੈਂ ਸਿਨੇਮਾ ਬਣਾਵਾਂ, ਉਸ ਵਕਤ ਹਰਭਜਨ ਬਾਈ ਦੇ ਨਾਲ ਹੀਰ ਰਾਂਝਾ ਬਣ ਗਈ। ਅੱਛਾ, ਹੈ ਨਾ ਜੀ, ਨੀਰੂ ਬਾਜਵਾ, ਹਰਭਜਨ ਮਾਨ ਜੀ। ਤਾਂ ਮੇਰਾ ਸੁਪਨਾ ਇਸ ਗੱਲ ਦਾ ਜੀ, ਕਿਉਂਕਿ ਸਾਡੀ ਜਿਹੜੀ ਇਹ ਹੈਗੀ ਆ ਲੋਕ ਗਾਥਾ ਜੀ, ਇਹਦੇ 'ਚ ਬਹੁਤ ਕੁਛ ਆ ਜੀ, ਇਕੱਲੀ ਪ੍ਰੇਮ ਕਹਾਣੀ ਨਹੀਂ ਜੀ, ਇਹਦੇ 'ਚ ਬਹੁਤ ਕੁਛ ਆ। ਇਸ ਕਰਕੇ ਮੈਂ ਚਾਹੁੰਦਾ ਕਿ ਇਹਨੂੰ ਕਦੇ ਮੈਂ ਆਪਦੇ ਤਰੀਕੇ ਨਾਲ ਇਹਨੂੰ ਬਣਾਵਾਂ। ਅਤੇ ਹੋਰ ਵੀ ਬਹੁਤ ਸਾਰੇ ਵਿਸ਼ੇ ਨੇ ਜੀ, ਸਿੱਖੀ ਦੇ, ਇਤਿਹਾਸ ਦੇ, ਸਾਡੇ ਦੇ ਯੋਧਿਆਂ ਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਮੈਂ ਕਰਨੀਆਂ ਚਾਹੁੰਦਾ। ਉਸੇ ਤਰੀਕੇ ਨਾਲ ਇੱਕ ਡਿਫਰੈਂਟ ਸਿਨੇਮਾ ਜਿਹੜਾ, ਕਿਉਂਕਿ ਹੁਣ ਮੈਂ ਜਿਹੜੀਆਂ ਸਾਰੀਆਂ ਫਿਲਮਾਂ ਬਣਾਈਆਂ ਨੇ ਉਹ ਬਹੁਤ ਲੜਾਈ ਵਾਲੀਆਂ ਜਾਂ ਬਹੁਤ ਵਾਇਲੈਂਟ ਜਾਂ ਬਹੁਤ ਹੋਰ ਤਰ੍ਹਾਂ ਦਾ ਸਿਨੇਮਾ ਉਹ ਜਿਹੜਾ ਮੈਨੂੰ ਪਸੰਦ ਆ ਜੀ। ਮੇਰੇ ਇਸ ਸਿਨੇਮੇ ਦੇ ਵਿੱਚ ਮਿਊਜ਼ਿਕ ਹੈ ਨਹੀਂ ਗਾ, ਹੈ ਨਾ, ਮੁਹੱਬਤ ਜਿਹੜਾ ਹੁੰਦਾ ਸੋ ਕਾਰਡ ਜੀ, ਦੁਨਿਆਵੀ ਮੁਹੱਬਤ ਉਹ ਵੀ ਨਹੀਂ ਦੇਖਦੀ। ਇਹ ਬਿਲਕੁਲ ਰਫ ਟਫ ਕਰੈਕਟਰਾਂ ਦੀਆਂ ਫਿਲਮਾਂ ਨੇ, ਪਰ ਮੈਂ ਇੱਦਾਂ ਦੀਆਂ ਫਿਲਮਾਂ ਵੀ ਬਣਾਉਣੀਆਂ ਚਾਹੁੰਦਾ, ਬੇਸ਼ੱਕ ਘੱਟ ਬਣਾਉਣਾ, ਜਿਹਦੇ ਵਿੱਚ ਮੈਂ ਇੱਕ ਉਸ ਨਜ਼ਰੀਏ ਨਾਲ ਮੈਂ ਮੁਹੱਬਤ ਨੂੰ ਜਾਂ ਰਿਸ਼ਤਿਆਂ ਨੂੰ ਜਾਂ ਸੰਵੇਦਨਾ ਜਿਹੜੀ ਆ ਉਹਨੂੰ ਮੈਂ ਪੇਸ਼ ਕਰ ਸਕਾਂ ਜਿਹੋ ਜਿਹਾ ਮੈਂ ਗੀਤ ਲਿਖਦਾ ਸੀ। ਮੈਂ ਉਸੇ ਪਾਸੇ ਆਉਣਾ ਚਾਹੁੰਦਾ ਸੀ। ਮੈਂ ਇੱਕ ਬਹੁਤ ਤੁਹਾਡੀ ਗੱਲ ਸਮਝ ਗਿਆ ਸੀ, ਮੈਨੂੰ ਇੱਕ ਮੇਰੇ ਦੋਸਤ ਦਾ ਬਾਹਰੋਂ ਫੋਨ ਆਇਆ ਜੀ, ਜੋਰਾ ਦੇਖ ਕੇ ਜੀ। ਉਹ ਰਜਿੰਦਰਾ ਕਾਲਜ ਦੇ ਵਿੱਚ ਪੜ੍ਹਦਾ ਹੁੰਦਾ ਸੀ ਜੀ, ਮੇਰਾ ਜੂਨੀਅਰ ਸੀਗਾ ਅਤੇ ਤੁਹਾਡੀ ਪੀੜ੍ਹੀ ਦਾ ਸੀ ਜੀ। ਮੈਨੂੰ ਕਹਿੰਦਾ ਬਾਈ ਮੈਨੂੰ ਇੱਦਾਂ ਲੱਗਦਾ ਸੀ ਕਿ ਤੁਹਾਨੂੰ ਆਪਦੇ ਗੀਤਾਂ ਵਰਗੀ ਫਿਲਮ ਬਣਾਉਣੀ ਚਾਹੀਦੀ ਹੈ, ਤੁਹਾਨੂੰ ਜੇ ਮਿਲੇ ਉਹ ਕੁੜੀ
ਇਹੋ ਜਿਹੀ ਫਿਲਮ ਬਣਾਉਣੀ ਚਾਹੀਦੀ ਹੈ ਜਾਂ ਸਿੱਲੀ ਸਿੱਲੀ ਆਉਂਦੀ ਹੈ ਹਵਾ ਵਰਗੀ ਫਿਲਮ ਦੁੱਖ ਬੋਲ ਕੇ ਦੱਸਿਆ ਤਾਂ ਕੀ ਦੱਸਿਆ ਹਾਂ ਜਾਂ ਦੁੱਖ ਬੋਲ ਕੇ ਜੇ ਦੱਸਿਆ ਤਾਂ ਕੀ ਦੱਸ ਤੁਸੀਂ ਬੜੀ ਵਾਇਲੈਂਟ ਬੜੀ ਰਫ ਬੜੀ ਡਾਰਕ ਬੜੀ ਹੋਰ ਤਰ੍ਹਾਂ ਦੀ ਫਿਲਮ ਬਣਾਈ ਹੈ ਮੈਂ ਉਹਨੂੰ ਕਿਹਾ ਮੈਂ ਕਿਹਾ ਮੇਰਾ ਸਿਨੇਮਾ ਜਿਹੜਾ ਉਹ ਇੱਦਾਂ ਦਾ ਹੀ ਆ ਮੇਰਾ ਮੇਰਾ ਮਨਪਸੰਦ ਸਿਨੇਮਾ ਇਹ ਆ ਜਿਹੜਾ ਜੋਰਾ ਵਾਲਾ ਸਿਨੇਮਾ ਮੈਂ ਇੱਕ ਕਵੀ ਦੇ ਤੌਰ 'ਤੇ ਕੁਛ ਹੋਰ ਲਿਖ ਸਕਦਾ ਪਰ ਇੱਕ ਫਿਲਮਕਾਰ ਦੇ ਤੌਰ 'ਤੇ ਮੈਂ ਸ਼ੁਰੂਆਤ ਇੱਥੋਂ ਹੀ ਕਰਨੀ ਸੀ ਉੱਦਾਂ ਦੀਆਂ ਫਿਲਮਾਂ ਵੀ ਬਣਾਵਾਂਗੇ ਜਿਵੇਂ ਕਿ ਹੁਣ ਤੁਸੀਂ ਕਿਹਾ ਜੀ ਜੀ ਉਹ ਵੀ ਬਣਾਵਾਂਗੇ ਜੀ ਜਿਵੇਂ ਤੁਸੀਂ ਤੁਹਾਡੀਆਂ ਫਿਲਮਾਂ ਦੇ ਵਿੱਚ ਦੇਖਦੇ ਹਾਂ ਵਿੱਚ ਬਠਿੰਡਾ ਜੀ ਹੈ ਨਾ ਕਿਲਾ ਜਾਂ ਰੋਹੀ ਜੰਡ ਕਰੀਰ ਜਿਹੜੇ ਆ ਉਹ ਸਾਡਾ ਪੁਰਾਣਾ ਪੰਜਾਬ ਦੀਆਂ ਗੱਲਾਂ ਜੀ ਹੈ ਨਾ ਉਹ ਸਾਨੂੰ ਮਤਲਬ ਇੱਕ ਪਾਸੇ ਗੱਲ ਹੋ ਰਹੀ ਹੈ ਯੰਗਸਟਰਸ ਦੀ ਨਵਿਆਂ ਦੀ ਨਵੇਂ ਮੁੰਡੇ ਹੈ ਲੇਕਿਨ ਤੁਹਾਡੇ ਡਾਇਲੋਗਸ ਦੇ ਵਿੱਚ ਜੋ ਤੁਸੀਂ ਲਿਖਦੇ ਹੋ ਤਾਂ ਉਹ ਜਿਹੜਾ ਇੱਕ ਪੰਜਾਬ ਦਾ ਟਕਸਾਲੀ ਰੂਪ ਹੈ ਜੀ ਜਿਹੜਾ ਸਾਡਾ ਪੁਰਾਣਾ ਪੰਜਾਬ ਹੈ ਜੀ ਜੀ ਉਹ ਉਹਦੇ ਉਹ ਲਫ਼ਜ਼ ਉਹਦੇ ਉਹ ਸ਼ਬਦ ਜੀ ਬੜੇ ਘੋਟਵੇਂ ਰੂਪ 'ਚ ਤੁਸੀਂ ਵਰਤਦੇ ਹੋ ਜੀ ਇਹਦਾ ਕੀ ਕਾਰਨ ਹਾਂ ਇਹ ਇਸ ਕਰਕੇ ਆ ਕਿਉਂਕਿ ਮੈਂ ਉਸ ਜਿਹੜਾ ਸਮਾਜਿਕ ਬਦਲਾਅ ਹੈ ਉਸ ਸਮਾਜਿਕ ਬਦਲਾਅ ਦੇ ਕੂਣੀ ਮੋੜ 'ਤੇ ਖੜ੍ਹਾ ਅਸਲ 'ਚ ਮੈਂ ਮੈਨੂੰ 1980 ਤੋਂ ਪਹਿਲਾਂ ਦਾ ਪੰਜਾਬ ਵੀ ਪਤਾ 1990 ਤੋਂ ਪਹਿਲਾਂ ਦਾ ਪੰਜਾਬ ਵੀ ਪਤਾ ਮੈਨੂੰ 2000 ਤੋਂ ਬਾਅਦ ਵਾਲਾ ਪੰਜਾਬ ਵੀ ਪਤਾ ਜਿਹੜੇ 'ਚ ਹੁਣ ਆਪਾਂ ਜਿਉਂ ਰਹੇ ਹਾਂ ਮੈਨੂੰ ਮੋਬਾਈਲ ਫੋਨ ਇੰਸਟਾਗ੍ਰਾਮ ਇਹ ਸਾਰਾ ਕੁਛ ਵੀ ਵਰਤਣਾ ਆਉਂਦਾ ਹੈ ਨਾ ਅਤੇ ਮੈਨੂੰ ਇਹ ਵੀ ਪਤਾ ਹੈ ਕਿ ਬੋਰਡ ਦੇ ਦਾੜ੍ਹੀ ਹੁੰਦੀ ਹੈ ਬੋਰਡ ਇਹੋ ਜਿਹਾ ਰੁੱਖ ਹੈ ਜਾਂ ਮੈਨੂੰ ਕਰੀਰ ਵਰਗੇ ਸ਼ਬਦ ਜਾਂ ਥਲ ਜਾਂ ਰੋਹੀ ਈਵਨ ਕਿ ਮੇਰੀ ਇੱਕ ਟਾਈਟਲ ਆ ਰੋਹੀ ਬਿਆਬਾਨ ਥੋੜੇ ਗੀਤਾਂ 'ਚ ਵੀ ਮੇਰੇ ਗੀਤਾਂ 'ਚ ਵੀ ਇਹ ਸਾਰਾ ਕੁਛ ਮੈਨੂੰ ਪਿਆਰਾ ਕਿਉਂਕਿ ਇਹ ਕਲਚਰ ਮੈਨੂੰ ਬਹੁਤ ਪਿਆਰਾ ਜਦੋਂ ਅਸੀਂ ਜਿਹੜੇ ਮਾਲਵੇ ਵਾਲੇ ਹਾਂ ਅਸਲ 'ਚ ਜੀ ਤੋ ਮਾਲਵੇ ਬਾਰੇ ਗੱਲ ਹੀ ਕੀਤੀ ਜਾਂਦੀ ਸੀ ਕਿ ਰੋਈਆਂ ਦਾ ਦੇਸ ਮਾਲਵਾ ਹੈ ਨਾ ਇਹ ਚੀਜ਼ਾਂ ਮੈਨੂੰ ਬਹੁਤ ਪ੍ਰਭਾਵਿਤ ਕਰਦੀਆਂ ਨੇ ਮੈਂ ਸ਼ਾਰਟ ਫਿਲਮ ਵੀ ਸੁੱਤਾ ਨਾਗ ਇਸ ਕਰਕੇ ਕੀਤੀ ਮੇਰੇ ਕੋਲ ਕੁਛ ਨਹੀਂ ਸੀ ਖੂਨ ਵੀ ਕੀਤੀ ਹਾਂ ਖੂਨ ਵੀ ਕੀਤੀ ਜੀ ਉਹ ਮੈਨੂੰ ਇੱਕ ਖੜਕੂ ਪਾਉਣਾ ਜਿਹੜਾ ਪੰਜਾਬੀਆਂ ਦੇ ਸੁਭਾਅ ਦਾ ਹੈ ਨਾ ਕਿਉਂਕਿ ਮੇਰੇ ਨਾਨਕੇ ਮੇਰੇ ਮਾਮੇ ਜਾਂ ਮੈਂ ਉਹ ਸਾਰਾ ਕੁਛ ਦੇਖਿਆ ਸੁਣਿਆ ਘੋੜੀਆਂ ਹੈ ਨਾ ਹਥਿਆਰ ਇਹ ਸਾਰੀਆਂ ਚੀਜ਼ਾਂ ਮੈਨੂੰ ਪ੍ਰਭਾਵਿਤ ਕਰਦੀਆਂ ਨੇ ਹੈ ਨਾ ਜੀ ਫਿਰ ਮੈਂ ਉਹਨੂੰ ਆਪਣੇ ਤਰੀਕੇ ਨਾਲ ਉਹ ਗੱਲਾਂ ਨੂੰ ਮੈਂ ਆਪਣੀਆਂ ਫਿਲਮਾਂ ਦਾ ਵਿਸ਼ਾ ਬਣਾਉਂਦਾ ਹਾਂ ਜੀ ਮੈਂ 7 ਸਾਲ ਦੀ ਮੈਂ 7 ਸਾਲ ਦਾ ਸੀ ਤਾਂ ਮੈਂ ਸ਼ੋਲੇ ਦੇਖੀ ਸੀ ਸੁਖਰਾਜ ਸਿਨੇਮੇ 'ਚ ਆਪਣੇ ਬਾਪੂ ਜੀ ਨਾਲ ਜੀ ਤੇ ਮੈਂ ਬਾਹਰ ਮੈਂ ਬਹੁਤ ਜ਼ਿਆਦਾ ਉਦਾਸ ਹੋ ਗਿਆ ਉਦਾਸ ਮੈਂ ਇਸ ਕਰਕੇ ਹੋ ਗਿਆ ਕਿ ਅਮਿਤਾਭ ਬੱਚਨ ਮਰ ਜਾਂਦਾ ਉਹ ਦੋਸਤ ਹੀ ਟੁੱਟ ਜਾਂਦੀ ਹੈ ਨਾ ਇੱਕ ਦੋਸਤ ਇਕੱਲਾ ਰਹਿ ਗਿਆ ਉਹ ਇਕੱਲਾ ਦੋਸਤ ਜਿਹੜਾ ਸਾਰੀ ਫਿਲਮ ਦੇ ਵਿੱਚ ਕਿਸੇ ਵੀ ਗੱਲ ਤੇ ਕਹਿੰਦਾ ਕਿਆ ਬੋਲਦਾ ਜੈ ਬਾਪੂ ਨੂੰ ਪੁੱਛਿਆ ਮੈਂ ਕੌਣ ਬਣਾਉਂਦਾ ਹੁੰਦਾ ਫਿਲਮਾਂ ਤੇ ਬਾਪੂ ਨੇ ਕਿਹਾ ਕਿ ਆਹ ਲਿਖਿਆ ਨਾ ਰਮੇਸ਼ ਸਿੱਪੀ ਇਹ ਡਾਇਰੈਕਟਰ ਆ ਇਹ ਫਿਲਮ ਬਣਾਉਂਦੇ ਜੀ ਮੈਂ ਕਿਹਾ ਵੀ ਇਹ ਕਹਾਣੀ ਕਿਉਂਕਿ ਸਾਹਿਤਕ ਮਾਹੌਲ ਸੀ ਮੈਨੂੰ ਪਤਾ ਸੀ ਵੀ ਲਿਖਦੇ ਜਾਂਦੇ ਆ ਕਹਾਣੀਆਂ ਹੈ ਨਾ ਸਾਰੇ ਘਰ ਦਾ ਸਾਡਾ ਤੂੰ ਕਹਿੰਦੇ ਕਹਾਣੀ ਆ ਸਲੀਮ ਜਾਵੇਦ ਇਹਨਾਂ ਨੇ ਲਿਖੀ ਹੈ ਹੁਣ ਬਾਪੂ ਨੂੰ ਬਹੁਤ ਸਮਝ ਸੀ ਸਿਨੇਮਾ ਦੀ ਸਾਹਿਤ ਦੀ ਸਲੀਮ ਜਾਵੇਦ ਨਾਲ ਇੱਕ ਅਸਲ 'ਚ ਇਹ ਗੱਲ ਦੀ ਸਾਂਝ ਸੀ ਬਾਪੂ ਨੂੰ ਕਿਉਂਕਿ ਜਾਵੇਦ ਅਖਤਰ ਸਲੀਮ ਜਾਵੇਦ ਵਾਲੇ ਜਾਵੇਦ ਅਖਤਰ ਜਾਣੇ ਸਾਰ ਅਖਤਰ ਦੇ ਬੇਟੇ ਨੇ ਤੇ ਜਾਣੇ ਸਾਰ ਅਖਤਰ ਕਾਮਰੇਡ ਸੀ ਤੇ ਬਾਪੂ ਹੋਰਾਂ ਲਈ ਉਹ ਬਹੁਤ ਵੱਡਾ ਬੰਦਾ ਸੀ ਤੇ ਉਹਨਾਂ ਨੂੰ ਇਹ ਸੀ ਵੀ ਜਾਵੇਦ ਅਖਤਰ ਹੈ ਨਾ ਜਿਹੜਾ ਇਹ ਜਾਣੇ ਸਾਰ ਅਖਤਰ ਦਾ ਮੁੰਡਾ ਹੈ ਸਾਡੇ ਕਾਮਰੇਡ ਦਾ ਮਤਲਬ ਉਹ ਇੱਕ ਅਟੈਚਮੈਂਟ ਸੀ ਉਦੋਂ ਤੋਂ ਲੈ ਕੇ ਮਤਲਬ ਮੈਂ ਸਾਰੀ ਉਮਰ ਸਿਨੇਮਾ ਹੀ ਸੋਚਿਆ ਚਲੋ ਮੈਂ ਲਿਖੇ ਗੀਤ ਲਿਖੀਆਂ ਕਵਿਤਾਵਾਂ ਮੈਂ ਘਰੇ ਇਕੱਲਾ ਸੀ ਇਸ ਕਰਕੇ ਮੈਂ 30 ਸਾਲ ਦੀ ਉਮਰ 'ਚ ਬੰਬੇ ਨਹੀਂ ਜਾ ਸਕਿਆ ਜਾਂ 25 ਸਾਲ ਦੀ ਉਮਰ 'ਚ ਬੰਬੇ ਨਹੀਂ ਜਾ ਸਕਿਆ ਮੈਂ FTI 'ਚ ਐਡਮਿਸ਼ਨ ਲੈਣੀ ਸੀ ਘਰੇ ਇਕੱਲਾ ਹੋਣ ਕਰਕੇ ਮੈਂ ਨਹੀਂ ਲੈ ਸਕਿਆ ਮੈਂ NSD 'ਚ ਐਡਮਿਸ਼ਨ ਲੈਣੀ ਸੀ ਮੈਂ ਨਹੀਂ ਲੈ ਸਕਿਆ ਤਾਂ ਮੈਂ ਜਦੋਂ ਆਪਣੇ ਸਿਰਫ ਆਪਣੇ ਆਪ ਕੋਸ਼ਿਸ਼ਾਂ ਕੀਤੀਆਂ ਆਪਣੀਆਂ ਕੋਸ਼ਿਸ਼ਾਂ ਨਾਲ ਜਦੋਂ ਮੈਂ ਫਿਲਮ ਮੇਕਰ ਬਣਿਆ ਤਾਂ 50 ਸਾਲ ਦੀ ਉਮਰ ਦੇ ਵਿੱਚ ਮੈਂ ਜੋਰਾ 10 ਨੰਬਰੀਆ ਬਣਾਈ ਉਦੋਂ ਪਹਿਲਾਂ ਸ਼ਾਰਟ ਫਿਲਮ ਬਣਾ ਬਣਾ ਕੇ ਕੀਤਾ ਕਿ ਯਾਰ ਫਿਲਮ ਕਿਵੇਂ ਬਣਦੀ ਹੈ ਸਾਰਾ ਕੁਛ ਇਹ 43 ਸਾਲ ਦਾ ਜਿਹੜਾ ਪੀਰੀਅਡ ਮੈਨੂੰ ਜਾਣਨ ਵਾਲੇ ਮੇਰੇ ਘਰ ਦੇ ਔਰ ਮੇਰੇ ਕਰੀਬੀ ਜਾਣਦੇ ਨੇ ਇਹ ਮੈਂ ਗੱਪ ਨਹੀਂ ਮਾਰ ਰਿਹਾ ਮੈਂ 43 ਸਾਲ ਉਹ ਸਿਨੇਮਾ ਹੀ ਪੜ੍ਹਦਾ ਰਿਹਾ ਸਿੱਖਦਾ ਰਿਹਾ ਮੇਰੇ ਘਰੇ VCR ਮੇਰੇ ਘਰੇ CDs ਮੇਰੇ ਕੋਲ ਕਿਤਾਬਾਂ
ਮੇਰੇ ਕੋਲ ਸਕ੍ਰਿਪਟ ਆ, ਮੈਂ ਲਿਖਦਾ ਰਿਹਾ, ਸੋਚਦਾ ਰਿਹਾ ਕਿ ਕਿਵੇਂ ਕੀ ਗੱਲ ਹੁੰਦੀ ਆ, ਉਹ ਤਾਂ ਜਾ ਕੇ ਮੈਂ ਉੱਥੋਂ ਤੱਕ ਪਹੁੰਚਿਆ। ਓਦਾਂ ਨਹੀਂ ਹੋਇਆ ਕਿ ਯਾਰ ਗਾਇਕ ਆ ਉਹ ਹੀਰੋ ਬਣ ਗਏ ਤੇ ਚਲੋ ਗੀਤਕਾਰ ਫਿਰ ਡਾਇਰੈਕਟਰ ਬਣ ਜਾਂਦੇ ਆ, ਵੀ ਉਹੀ ਬੈਠੇ ਬੈਠੇ ਆ ਗਿਆ, ਇੱਦਾਂ ਦਾ ਕੋਈ ਜੁਗਾੜ ਨਹੀਂ ਲਾਇਆ। ਅੱਜ ਕੱਲ੍ਹ ਤੁਸੀਂ ਜ਼ਿਆਦਾਤਰ ਬੰਬੇ ਰਹਿੰਦੇ ਹੋ, ਮੁੰਬਈ, ਅਤੇ ਉੱਥੋਂ ਜਦੋਂ ਪੰਜਾਬ ਨੂੰ, ਬਠਿੰਡੇ ਨੂੰ, ਤੁਹਾਡਾ ਪਿੰਡ ਘੋਲੀਆ ਕਲਾਂ, ਘੋਲੀਆ ਕਲਾਂ ਨੂੰ ਦੇਖਦੇ ਹੋ, ਕਿਵੇਂ ਮਹਿਸੂਸ ਕਰਦੇ ਹੋ? ਜਿਵੇਂ ਬਾਹਰ ਜਿਹੜੇ ਪ੍ਰਵਾਸੀ ਸਾਡੇ ਭਰਾ ਨੇ ਜਦੋਂ ਬਾਹਰ ਬੈਠੇ ਨੇ, ਉਹ ਜਿਵੇਂ ਪੰਜਾਬ ਦਾ ਉਹਨਾਂ ਨੂੰ ਹੇਰ ਵਸਤ ਆਉਂਦਾ ਜੀ, ਅਤੇ ਜਦੋਂ ਆਪਾਂ ਇਸ ਸਟੇਟ ਚੋਂ ਜੇ ਬਾਹਰ ਚਲੇ ਜਾਂਦੇ ਹਾਂ ਜੀ, ਤਾਂ ਬਹੁਤ ਕੁਛ ਜਿਹੜਾ ਉਹ ਮਹਿਸੂਸ ਹੁੰਦਾ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ ਉੱਥੇ? ਨਹੀਂ, ਸੱਚ ਤਾਂ ਇਹ ਆ, ਹੇਰਵਾ ਤਾਂ ਨਹੀਂ ਗਾ ਮੈਨੂੰ ਸਤਾਉਂਦਾ। ਅੱਛਾ, ਕਿਉਂਕਿ ਮੈਂ ਜਿਹੜੇ ਸ਼ਹਿਰ ਦੇ ਵਿੱਚ ਰਹਿਣਾ ਜੀ, ਉਹ ਸ਼ਹਿਰ ਬਹੁਤ ਵਧੀਆ ਸ਼ਹਿਰ ਆ, ਮੇਰੇ ਵਰਗੇ ਲੋਕਾਂ ਨੂੰ ਉਸੇ ਸ਼ਹਿਰ 'ਚ ਹੀ ਰਹਿਣਾ ਚਾਹੀਦਾ ਜੀ, ਕੰਮ ਕਰਨ ਦੇ ਲਈ ਜੀ। ਸਿਨੇਮਾ ਮੈਂ ਬਣਾਉਣਾ, ਮੈਂ ਹਿੰਦੀ ਫਿਲਮਾਂ ਵੀ ਬਣਾਉਣੀਆਂ ਨੇ, ਮੈਂ ਉੱਥੇ ਕਿਸੇ ਵੱਡੀ ਤੋਂ ਵੱਡੀ ਕਿਤਾਬ ਨੂੰ ਮੈਂ ਸੌਖਿਆਂ ਹੀ ਲੱਭ ਲੈਂਦਾ, ਕਿਸੇ ਸ਼ੋਪ, ਬੁੱਕ ਸ਼ੋਪ ਤੋਂ, ਕਿਸੇ ਮੈਂ ਲਾਇਬ੍ਰੇਰੀ 'ਚ ਚਲਿਆ ਜਾਂਦਾ ਜੀ, ਕੋਈ ਵੱਡੇ ਤੋਂ ਵੱਡਾ ਨਾਟਕ ਆ ਜਿਹੜਾ ਉਹ ਮੈਂ ਉੱਥੇ ਦੇਖ ਲੈਂਦਾ ਜੀ, ਮੈਨੂੰ ਸਾਰਾ ਕੁਛ ਜੋ ਮੈਨੂੰ ਚਾਹੀਦਾ ਜੀ ਉਹ ਮੈਨੂੰ ਬੰਬੇ 'ਚ ਮਿਲਦਾ, ਮੁੰਬਈ 'ਚ ਮਿਲਦਾ ਜੀ। ਔਰ ਮੁੰਬਈ ਬਹੁਤ ਜ਼ਿਆਦਾ ਚੰਗਾ ਸ਼ਹਿਰ ਹੈ ਜੀ, ਮਤਲਬ ਰਹਿਣ ਲਈ ਮਹਿੰਗਾ ਜ਼ਰੂਰ ਆ ਉਹ ਥੋੜ੍ਹਾ ਜਿਹਾ, ਬਾਕੀ ਉੱਥੇ ਸਾਰਾ ਕੁਛ ਬਹੁਤ ਵਧੀਆ। ਫਿਰ ਉਹ ਬਹੁਤ ਸੇਫ ਸ਼ਹਿਰ ਆ, ਸੁਰੱਖਿਅਤ ਸ਼ਹਿਰ ਆ, ਖਾਸ ਕਰਕੇ ਸਾਡੀਆਂ ਕੁੜੀਆਂ ਦੇ ਲਈ ਜਿਹੜੀਆਂ ਮਤਲਬ ਉੱਥੇ ਰਹਿੰਦੀਆਂ ਨੇ ਕੁੜੀਆਂ ਜੀ, ਸਾਡੇ ਸਟਰਗਲਰ ਮੁੰਡੇ ਕੁੜੀਆਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਕਦੇ ਪੁੱਛ ਕੇ ਦੇਖਿਓ ਜੀ। ਤੁਸੀਂ ਬੰਬੇ ਦੇ ਵਿੱਚ ਬੇਸ਼ੱਕ ਬਹੁਤ ਘੱਟ ਪੈਸਿਆਂ 'ਚ ਰਹਿ ਰਹੇ ਹੋ, ਬੇਸ਼ੱਕ ਤੁਹਾਨੂੰ ਇੱਕ ਡੰਗ ਦੀ ਰੋਟੀ ਛੱਡਣੀ ਪੈ ਜੇ, ਪਰ ਜਿਹੜਾ ਬੰਬੇ ਚਲਾ ਗਿਆ ਨਾ ਮਨਪ੍ਰੀਤ ਜੀ, ਉਹ ਵਾਪਸ ਨਹੀਂ ਆਉਂਦਾ, ਉਹਦਾ ਆਉਣਾ ਨਹੀਂ, ਉਹਦਾ ਜੀ ਕਰਦਾ ਜੀ, ਉਹਦਾ ਔਖੂਗਾ ਕਿ ਨਹੀਂ ਯਾਰ ਬੰਬੇ ਵਰਗਾ ਕੁਛ ਨਹੀਂ। ਹਨਾ, ਮੈਨੂੰ ਵੀ ਬੰਬੇ ਬਹੁਤ ਜ਼ਿਆਦਾ ਪਿਆਰ, ਜਿਵੇਂ ਕਿਹਾ ਜਾਂਦਾ ਕਿ ਇਸ਼ਕ ਦੇ ਡੰਗਿਆਂ ਦਾ ਕੋਈ ਵੱਖਰਾ ਹੀ ਸ਼ਹਿਰ, ਹਾਂ ਉਹ ਮਤਲਬ ਸਾਡੇ ਵਰਗਿਆਂ ਲਈ ਬੰਬੇ ਕਲਾ ਦੇ ਡੰਗੇ ਹੋਏ ਲੋਕ। ਹੁਣ ਮੈਂ ਬਿਲਕੁਲ ਉਹੀ ਆ, ਮੈਂ ਰਾਤ ਨੂੰ 12 ਵਜੇ ਬੈਠਾ ਕਿਸੇ ਕਾਫੀ ਸ਼ਾਪ ਦੇ ਵਿੱਚ ਕਿਸੇ ਬੰਦੇ ਨਾਲ ਫਿਲਮ ਤੇ ਡਿਸਕਸ ਕਰ ਰਿਹਾ, ਪਰ ਮੈਨੂੰ ਕੋਈ ਨਹੀਂ ਰੋਕ ਰਿਹਾ ਜੀ, 2 ਵਜੇ ਮੈਨੂੰ ਕਹਿਣਗੇ ਕਿ ਸਰ ਇਹ ਦੁਕਾਨ ਮਤਲਬ ਬੜਾ ਨਹੀਂ ਹੈ, ਤੇ ਮੈਂ ਉੱਠ ਕੇ, ਇਹ ਮੈਨੂੰ ਚਾਹੀਦਾ ਨਾ, ਮੈਨੂੰ ਇਹ ਨਹੀਂ ਚਾਹੀਦਾ ਨਾ ਕਿ ਮੈਂ 8 ਵਜੇ ਹੀ ਸਾਰੇ ਰੋਟੀ ਖਾਓ ਪੀਓ ਸੌਂਗੇ ਜੀ, ਕਿਉਂਕਿ ਸਾਡਾ ਕੰਮ ਇਹੋ ਜਿਹਾ, ਸਾਨੂੰ ਪੜ੍ਹਨਾ ਪੈਂਦਾ, ਸਾਨੂੰ ਲਿਖਣਾ ਪੈਂਦਾ, ਉਹਦੇ ਲਈ ਮੇਰਾ ਬਹੁਤ ਫੇਵਰੇਟ ਸ਼ਹਿਰ ਆ ਮੁੰਬਈ ਜੀ, ਤੇ ਬਠਿੰਡਾ ਜਾਂ ਪੰਜਾਬ ਜਾਂ ਮੇਰਾ ਪਿੰਡ ਘੋਲੀਆ, ਇਹ ਹੁਣ ਸਾਰਾ ਕੁਛ ਬਹੁਤ ਹੱਥ 'ਚ ਹੀ ਆ, ਫੋਨ ਹਨਾ, ਫੇਸਬੁੱਕ ਤੇ ਮੈਂ ਪੰਜਾਬੀ 'ਚ ਲਿਖਦਾ ਜਾਂ ਸਾਰਿਆਂ ਨਾਲ ਗੱਲ ਕਰਦਾ, ਬਠਿੰਡੇ ਵਾਲਿਆਂ ਨਾਲ ਗੱਲ ਕਰਦਾ ਜੀ, ਹਨਾ, ਇੰਸਟਾਗ੍ਰਾਮ ਤੇ, ਯੂਟਿਊਬ ਦੇ ਰਾਹੀਂ ਤੁਹਾਡੇ ਸਾਰਿਆਂ ਦੇ ਵੀਡੀਓ ਦੇਖਦਾ, ਤਾਂ ਮੈਨੂੰ ਐਂ ਲੱਗਦਾ ਕਿ ਮੈਂ ਦੂਰ ਹੈ ਹੀ ਨਹੀਂ ਗਾ। ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਇਹ ਹੈ ਕਿ ਮੈਂ ਬੰਬੇ ਦੇ ਵਿੱਚ ਵੀ ਮਨਪ੍ਰੀਤ ਉਵੇਂ ਹੀ ਰਹਿੰਦਾ ਜਿਵੇਂ ਮੈਂ ਬਠਿੰਡੇ 'ਚ ਰਹਿੰਦਾ। ਅੱਛਾ, ਲੋਕ ਕਹਿ ਦਿੰਦੇ ਆ ਨਾ ਕਿ ਬੰਬੇ ਤਾਂ ਜੀ ਲਾ ਕੇ ਲੋਕ ਬਦਲ ਜਾਂਦੇ ਆ, ਉੱਥੇ ਤਾਂ ਕੋਈ ਕਿਸੇ ਨੂੰ ਘਰੇ ਨਹੀਂ ਸਾਦਦਾ, ਉੱਥੇ ਤਾਂ ਕਿਸੇ ਨੂੰ ਕੋਈ ਰੋਟੀ ਨਹੀਂ ਖਵਾਉਂਦਾ, ਉੱਥੇ ਤਾਂ 2 ਦੀ ਪੁਆਇੰਟ ਗੱਲ ਕਰਦੇ ਆ ਤੇ ਆਪਦੇ ਆਪਦੇ ਰਾਹ ਪੈ ਜਾਂਦੇ ਆ। ਮੈਂ ਇੱਦਾਂ ਦਾ ਨਹੀਂ ਗਾ, ਜਿੰਨੇ ਵੀ ਲੋਕ ਗਏ ਨੇ ਤੇ ਮੇਰੇ ਕੋਲ ਗਏ ਨੇ ਬੰਬੇ, ਉਹ ਦੱਸ ਸਕਦੇ ਆ ਤੁਹਾਨੂੰ ਕਿ ਮੈਂ ਜਿਹੋ ਜਿਹੀ ਆਓ ਭਗਤ ਆਪਦੇ ਘਰੇ ਬਠਿੰਡੇ ਉਹਨਾਂ ਦੀ ਕੀਤੀ, ਉਹੋ ਜਿਹੀ ਹੋਈ ਬੰਬੇ ਕੀਤੀ। ਮੈਂ ਸੜਕ ਤੇ ਵੀ ਤੁਰਿਆ ਜਾਵਾਂ, ਚਾਹੇ ਮੈਂ ਕਿਸੇ ਗੁਰਦੁਆਰਾ ਸਾਹਿਬ ਜਾਵਾਂ, ਚਾਹੇ ਮੈਂ ਕਿਤੇ ਵੀ ਜਾਵਾਂ, ਲੋਕ ਬਹੁਤ ਪਿਆਰ ਕਰਦੇ ਨੇ, ਮੇਰੇ ਸਰੂਪ ਨੂੰ ਬਹੁਤ ਪਿਆਰ ਕਰਦੇ ਨੇ। ਪੰਜਾਬੀਆਂ ਦੀ ਬੜੀ ਇੱਜ਼ਤ ਹੈ ਮੁੰਬਈ ਦੇ ਵਿੱਚ, ਉੱਥੇ ਬਹੁਤ ਸਾਰੇ ਗੁਰਦੁਆਰਾ ਗੁਰੂ ਘਰ ਨੇ, ਬਹੁਤ ਸਾਰੇ ਜਿਹੜੀਆਂ ਸੜਕਾਂ ਦੇ ਨਾਂ ਨੇ ਉਹ ਗੁਰੂ ਸਾਹਿਬਾਨ ਉੱਪਰ ਨੇ, ਹਨਾ, ਕਿਉਂਕਿ ਹਜ਼ੂਰ ਸਾਹਿਬ ਨੇੜੇ ਆ, ਉਹ ਵੀ ਨੰਦੇੜ ਨੇੜੇ ਆ ਮਹਾਰਾਸ਼ਟਰ ਦੇ ਵਿੱਚ ਜੀ। ਔਰ ਅਸੀਂ, ਸਾਡੇ ਲਈ ਇੱਕ ਜ਼ਿੰਮੇਵਾਰੀ ਹੈ, ਮੇਰੇ ਲਈ ਜ਼ਿੰਮੇਵਾਰੀ ਹੈ, ਉੱਥੇ ਮੈਂ ਅਮਰਦੀਪ ਸਿੰਘ ਕੋਈ ਫਿਲਮ ਮੇਕਰ ਹੋਣ ਤੋਂ ਇਲਾਵਾ ਮੈਂ ਇੱਕ ਸਿੱਖ ਵੀ ਹਾਂ। ਮੈਂ ਸੜਕ ਤੇ ਤੁਰਿਆ ਜਾਂਦਾ, ਮੇਰੇ ਕੋਲ ਮੋਟਰਸਾਈਕਲ ਰੋਕ ਲੈਂਦਾ ਕੋਈ, ਮੇਰੇ ਸਰੂਪ ਦਾ ਸਤਿਕਾਰ, ਮੈਨੂੰ ਕਹਿੰਦਾ ਕਿ ਪਾਪਾ ਜੀ ਆਓ ਕਹੀਂ ਛੋੜ ਦੇ ਜੀ, ਇੱਕ ਦਿਨ ਨਹੀਂ ਹਜ਼ਾਰਾਂ ਵਾਰ ਮੇਰੇ ਨਾਲ ਇੱਦਾਂ ਹੁੰਦਾ ਜੀ। ਖੁਸ਼ ਪਤਾ ਕਿਵੇਂ ਹੁੰਦੇ ਉਹ, ਕਹਿੰਦੇ ਉਹ ਆਪਣੀ ਕੋਈ ਪੁਰਾਣੀ ਜਾਂ ਕੋਈ ਅੰਗਲੀ ਸੰਗਲੀ ਕੱਢ ਕੇ ਆਖਣਗੇ, ਹਮ ਵੀ ਪੰਜਾਬੀ ਹੈ, ਮੇਰੇ ਨਾਨਾ ਜੀ ਪੰਜਾਬ ਸੇ ਥੇ, ਕੋਈ ਕਹੂਗਾ ਮੇਰੇ ਦਾਦਾ ਜੀ ਲਾਹੌਰ ਸੇ ਆਏ ਥੇ, ਹਮ ਵੀ ਪੰਜਾਬੀ ਹੈ ਭਾਜੀ, ਉਹ ਫਿਰ ਮੇਰੇ ਨਾਲ ਇੱਦਾਂ ਬੋਲਣਗੇ ਜੀ, ਇਹ ਵੱਡੀ ਗੱਲ ਹੈ। ਤੁਹਾਨੂੰ ਹੁਣ ਤੱਕ ਤੁਸੀਂ ਜਿਹੜਾ ਕੰਮ ਕੀਤਾ ਜਾਂ ਜੋ ਜ਼ਿੰਦਗੀ ਦੇ ਵਿੱਚ
ਕਦੇ ਕਿਸੇ ਗੱਲ ਦਾ ਅਫਸੋਸ ਜਾਂ ਪਛਤਾਵਾ ਆਪਾਂ ਕਹਿ ਦਿੰਦੇ ਹਾਂ, ਕਦੇ ਮਹਿਸੂਸ ਹੁੰਦਾ ਕੋਈ ਕਿਸੇ ਗੱਲ 'ਤੇ? ਪਛਤਾਵਾ ਨਹੀਂ ਹੁੰਦਾ, ਅਫਸੋਸ ਵੀ ਨਹੀਂ ਹੁੰਦਾ, ਘਾਟਾਂ ਰਹਿ ਜਾਂਦੀਆਂ ਨੇ, ਹੈ ਨਾ। ਜਿਵੇਂ ਮੈਂ ਪਹਿਲਾਂ ਹੀ ਕਿਹਾ ਤੁਹਾਨੂੰ, ਮੈਨੂੰ ਇੱਦਾਂ ਲੱਗਦਾ ਸੀ ਕਿ ਮੈਨੂੰ 30 ਸਾਲ ਦੀ ਉਮਰ ਦੇ ਵਿੱਚ ਫਿਲਮ ਡਾਇਰੈਕਟਰ ਹੋਣਾ ਚਾਹੀਦਾ ਸੀ, ਮੈਂ 20 ਸਾਲ ਪਹਿਲਾਂ। ਅੱਛਾ। ਮੈਨੂੰ ਇੱਦਾਂ ਲੱਗਦਾ ਕਿ ਮੈਨੂੰ 25 ਸਾਲ ਦੀ ਉਮਰ ਦੇ ਵਿੱਚ, ਮੈਂ 22 ਸਾਲ ਦੀ ਉਮਰ ਦੇ ਵਿੱਚ, ਕਿਉਂਕਿ ਮੈਂ ਛੋਟਾ ਸੀ ਬਹੁਤ ਜਦੋਂ ਮੇਰਾ ਵਿਆਹ ਹੋ ਗਿਆ, 2 ਘਰਾਂ 'ਚ ਇਕੱਲਾ ਸੀ, ਕੋਈ ਬ੍ਰਦਰ ਹੈ ਨਹੀਂ। 21 ਸਾਲ ਦੇ ਤਾਂ ਮੇਰਾ ਵਿਆਹ ਹੋ ਗਿਆ ਸੀ। ਪਰ ਤੁਸੀਂ 11 ਸਾਲਾਂ ਦਾ ਕਵਿਤਾ ਵੀ ਲਿਖਤੀ? ਹਾਂ, ਉਹ ਵੀ ਗੱਲ ਆ। ਅਤੇ ਮੈਂ ਜਦੋਂ ਮੈਨੂੰ ਜਾਣਾ ਚਾਹੀਦਾ ਸੀ ਕਿ ਮੈਂ FTI ਜੁਆਇਨ ਕਰਦਾ, ਡਾਇਰੈਕਸ਼ਨ ਦਾ ਡਿਪਲੋਮਾ ਕਰਦਾ, ਜਾਂ ਮੈਂ NSD ਦੇ ਵਿੱਚ ਕਰਦਾ, ਜਾਂ ਮੈਂ ਕਿਸੇ ਵੱਡੇ ਡਾਇਰੈਕਟਰ ਨੂੰ ਜਾ ਕੇ ਮਿਲਦਾ, ਹੈ ਨਾ। ਬਹੁਤ ਬਾਬੇ ਬੰਦੇ ਜਿਹਨਾਂ ਨੂੰ ਮੈਂ ਬਹੁਤ ਮੰਨਦਾ, ਰਾਜ ਕਪੂਰ ਸਾਹਿਬ, ਚਾਹੇ ਰਾਜ ਖੋਸਲਾ ਸਾਹਿਬ, ਜਾਂ JP ਦੱਤਾ ਸਾਹਿਬ, ਰਾਜ ਕੁਮਾਰ ਸੰਤੋਸ਼ੀ ਸਾਹਿਬ, ਰਾਮ ਗੋਪਾਲ ਵਰਮਾ, ਮੈਂ ਇਹੋ ਜਿਹੇ ਕਿਸੇ ਬੰਦੇ ਨਾਲ ਫਿਲਮ ਮੇਕਿੰਗ ਸਿੱਖ ਕੇ, ਮੈਨੂੰ ਅੱਜ ਤੋਂ ਬਹੁਤ ਸਾਲ ਪਹਿਲਾਂ ਫਿਲਮ ਡਾਇਰੈਕਸ਼ਨ ਦੇ ਵਿੱਚ ਚਲੇ ਜਾਣਾ ਚਾਹੀਦਾ ਸੀ, ਹੈ ਨਾ। ਪਰ ਇਹ ਹੋ ਨਹੀਂ ਸਕਿਆ। ਇਸ ਕਰਕੇ ਅਸੀਂ ਕੁਦਰਤ ਨੂੰ, ਪਰਮਾਤਮਾ ਨੂੰ ਹਮੇਸ਼ਾ ਮੰਨਦੇ ਹਾਂ ਕਿ ਉਹ ਜਿਹੜੇ ਜਿਸ ਜਗ੍ਹਾ ਵੀ ਸਾਨੂੰ ਰੱਖੇ, ਇਹ ਉਹਦੀ ਬਹੁਤ ਮਿਹਰਬਾਨੀ ਆ ਵਾਹਿਗੁਰੂ ਦੀ। ਲੋਕ ਬਹੁਤ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਸਤਿਕਾਰ ਦਿੰਦੇ ਨੇ, ਪੂਰੀ ਦੁਨੀਆ ਦੇ ਵਿੱਚ ਬੈਠੇ ਪੰਜਾਬੀ ਮੈਨੂੰ ਪਿਆਰ ਕਰਦੇ ਨੇ, ਜਿਹੜੇ ਉਹ ਲੋਕ ਜਿਹੜੇ ਮੈਨੂੰ ਕਦੇ ਮਿਲੇ ਵੀ ਨਹੀਂ, ਜਿਨ੍ਹਾਂ ਨੇ ਮੈਨੂੰ ਕਦੇ ਦੇਖਿਆ ਵੀ ਨਹੀਂ। ਇਸ ਕਰਕੇ ਇਹੋ ਜਿਹੀਆਂ ਜਿਹੜੀਆਂ ਛੋਟੀਆਂ ਮੋਟੀਆਂ ਕੋਈ ਮੇਰੇ ਅੰਦਰ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਇਹ ਘਾਟ ਰਹੇਗੀ, ਉਹ ਫਿਰ ਮੈਨੂੰ ਇੱਦਾਂ ਲੱਗਦਾ ਕਿ ਕੋਈ ਗੱਲ ਨਹੀਂ, ਪਰਮਾਤਮਾ ਨੇ ਮੈਨੂੰ ਜਿਹੜੇ ਟਾਈਮ ਜੋ ਕੁਛ ਕਰਵਾਇਆ, ਜੋ ਉਹਦਾ ਹੁਕਮ ਸੀ ਉਹ ਸਹੀ ਹੈ। ਜੀ, ਗਾਇਕਾਂ ਨਾਲ ਜੇ ਆਪਾਂ ਗੱਲ ਕਰੀਏ, ਰਿਸ਼ਤਾ ਹੈ ਨਾ, ਅੱਜ ਮਤਲਬ ਜੇ ਆਪਾਂ ਗੱਲ ਕਰੀਏ ਤਾਂ ਕੀ ਮਹਿਸੂਸ ਹੁੰਦਾ ਤੁਹਾਨੂੰ, ਕਿਸ ਗਾਇਕ ਨਾਲ ਜਿਹੜਾ ਰਿਸ਼ਤਾ ਤੁਹਾਡਾ ਬਹੁਤ ਸੁਖਾਵਾਂ ਅਤੇ ਬਹੁਤ ਪਿਆਰਾ ਅਤੇ ਯਾਦਗਾਰੀ ਰਿਸ਼ਤਾ ਮਹਿਸੂਸ ਹੁੰਦਾ? ਮੇਰੇ ਸਾਰੇ ਗਾਇਕਾਂ ਨਾਲ ਹੀ ਮੇਰੇ ਵਧੀਆ ਰਿਸ਼ਤੇ ਨੇ, ਜਿਨ੍ਹਾਂ ਨਾਲ ਮੈਂ ਕੰਮ ਕੀਤਾ। ਜੀ, ਜਿਨ੍ਹਾਂ ਨਾਲ ਕੰਮ ਨਹੀਂ ਕੀਤਾ ਉਹਨਾਂ ਨਾਲ ਹੋਰ ਜ਼ਿਆਦਾ ਵਧੀਆ ਨੇ। ਜੀ, ਜਿਨ੍ਹਾਂ ਨਾਲ ਮੈਂ ਕੰਮ ਕੀਤਾ ਉਹਨਾਂ 'ਚੋਂ ਸਭ ਤੋਂ ਜਿਹੜਾ ਮੇਰਾ ਪਿਆਰਾ ਰਿਸ਼ਤਾ ਹੈ ਉਹ ਹੈਗਾ ਅਮਰਿੰਦਰ ਗਿੱਲ ਨਾਲ। ਅੱਛਾ। ਉਹ ਥੋੜ੍ਹਾ ਜਿਹਾ ਅਜੀਬ ਇਸ ਕਰਕੇ ਲੱਗੂਗਾ ਸੁਣਨ ਵਾਲਿਆਂ ਨੂੰ ਕਿਉਂਕਿ ਅਸੀਂ ਕੰਮ ਕਦੇ ਨਹੀਂ ਕੀਤਾ। ਹੁਣ ਜਦੋਂ ਦਾ ਤੁਸੀਂ 2 ਗੀਤ ਕੀਤੇ ਅਮਰਿੰਦਰ ਗਿੱਲ, 2-3? ਉਸ ਤੋਂ ਬਾਅਦ ਮੈਂ ਕਦੇ ਅਮਰਿੰਦਰ ਨਾਲ ਗੀਤ ਨਹੀਂ ਲਿਖੇ, ਨਾ ਮੈਂ ਉਹਦੀ ਕੈਸੇਟ ਖਾਤਰ ਲਿਖੇ, ਨਾ ਉਹਦੀ ਫਿਲਮ ਖਾਤਰ ਲਿਖੇ। ਅੱਜ ਮੈਂ ਰਾਈਟਰ ਡਾਇਰੈਕਟਰ ਹਾਂ, ਅੱਜ ਮੈਂ ਅਮਰਿੰਦਰ ਨਾਲ ਕੋਈ ਫਿਲਮ ਨਹੀਂ ਬਣਾਈ ਹਾਲੇ ਤੱਕ, ਪਰ ਮੈਨੂੰ ਪਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਬਣਾਉਂਗਾ, ਅਮਰਿੰਦਰ ਗਿੱਲ ਹੀਰੋ ਹੋਊਗਾ। ਜੀ, ਪਰ ਮੇਰਾ ਰਿਸ਼ਤਾ ਬਹੁਤ ਉਹਦੇ ਨਾਲ ਅੱਛਾ। ਅੱਛਾ। ਰਿਸ਼ਤਾ ਮਨਪ੍ਰੀਤ ਉਹ ਹੁੰਦਾ ਜਿਹੜਾ ਤੁਹਾਨੂੰ ਜਦੋਂ ਲੋੜ ਹੋਵੇ ਉਦੋਂ ਕੋਈ ਬੰਦਾ ਖੜੇ, ਹੈ ਨਾ, ਮਰਦਾਂ ਵਾਲੀ ਗੱਲ ਕਰੇ। ਜੀ, ਜਦੋਂ ਕੋਈ ਮੈਨੂੰ ਲੋੜ ਹੁੰਦੀ ਹੈ, ਜਾਂ ਮੈਨੂੰ ਕੋਈ ਕੰਮ ਹੁੰਦਾ, ਜਾਂ ਮੈਂ ਕੋਈ ਗਾਣਾ, ਹਿੰਦੀ ਇੱਕ ਗਾਣਾ ਸੀਗਾ ਦੀਪ ਸਿੱਧੂ ਦੀ ਫਿਲਮ ਆ, ਮਤਲਬ ਜਤਿੰਦਰ ਮੋਹਰ ਹੋਰਾਂ ਦੀ ਫਿਲਮ ਆ ਸਾਡੇ ਵਾਲੇ, ਜਿਹੜੀ ਕਾਫੀ ਦੇਰ ਤੋਂ ਬਣੀ ਪਈ ਆ, ਉਹ ਰਿਲੀਜ਼ ਹੋਊਗੀ ਹੁਣ ਜਦੋਂ ਸਿਨੇਮੇ ਖੁੱਲਣਗੇ। ਮੇਰਾ ਉਸ ਫਿਲਮ ਨਾਲ ਹੋਰ ਕੋਈ ਲੈਣਾ ਦੇਣਾ ਨਹੀਂ, ਸਿਰਫ ਇੰਨਾ ਹੀ ਹੈ ਕਿ ਉਹ ਬਠਿੰਡੇ ਵਾਲੇ 22 ਫਿਲਮਸ ਦੀ ਫਿਲਮ ਆ, ਅਤੇ ਜਾਂ ਦੀਪ ਨਾਲ ਮੇਰੀ ਨੇੜਤਾ, ਇਸ ਕਰਕੇ ਸਾਡੇ ਵਾਲੇ ਨਾਲ ਮੇਰੀ ਨੇੜਤਾ, ਉਹ ਇੱਕ ਚੰਗੀ ਫਿਲਮ ਹੈ। ਉਹਦਾ ਇੱਕ ਗਾਣਾ ਗਵਾਉਣਾ ਸੀ ਤਾਂ ਮੈਨੂੰ ਕਿਹਾ ਦੀਪ ਨੇ, ਕਿਉਂਕਿ ਦੀਪ ਨੇ ਉਦੋਂ ਪਹਿਲਾਂ ਇੱਕ ਬਹੁਤ ਵੱਡੇ ਗਾਇਕ ਨੂੰ ਕਿਹਾ ਸੀ ਕਿ ਆ ਗਾਣਾ ਗਾ ਦਿਓ ਬੰਬੇ ਦੇ ਵਿੱਚ, ਜਿਹਦੇ ਲਈ ਦੀਪ ਨੇ ਬਹੁਤ ਸਾਰੇ ਕੰਮ ਵੀ ਕੀਤੇ ਸੀ। ਅੱਛਾ। ਅਤੇ ਉਹਨਾਂ ਨੇ ਨਾ ਕਰਤੀ ਦੀਪ ਨੂੰ ਕਿ ਮੈਂ ਨਹੀਂ, ਮੈਂ ਫਿਲਮ ਖਾਤਰ ਗਾਣਾ ਨਹੀਂ ਗਾ ਸਕਦਾ, ਤੁਹਾਡੀ ਫਿਲਮ ਖਾਤਰ। ਅਤੇ ਫਿਰ ਦੀਪ ਨੇ ਮੈਨੂੰ ਕਿਹਾ ਕਿ ਅਮਰਿੰਦਰ ਨੂੰ ਕਹਿ ਦਿਓ ਸਰ ਕਿ ਅਮਰਿੰਦਰ ਗਾ ਦੇਵੇ, ਅਤੇ ਮੈਂ ਕਿਹਾ ਕੋਈ ਨਹੀਂ ਕਹਿ ਦਿੰਦੇ ਹਾਂ। ਮੈਂ ਅਮਰਿੰਦਰ ਨੂੰ ਫੋਨ ਕੀਤਾ ਅਤੇ ਉਹ ਮੈਂ ਉਹਨੂੰ ਭੇਜਤਾ ਟਰੈਕ, ਮੇਲ ਕਰਤਾ, ਤੋ ਹਫ਼ਤੇ ਬਾਅਦ ਉਹਨੇ ਡਬ ਕਰਕੇ ਵਾਪਸ ਭੇਜਤਾ। ਇਹ ਹੁੰਦਾ ਬੰਦਾ, ਇਹ ਹੁੰਦਾ ਰਿਸ਼ਤੇ। ਜਦੋਂ ਕੋਈ ਵੀ ਗੱਲ ਦੀ ਜ਼ਰੂਰਤ, ਕਿਤੇ ਕੰਮ ਦੀ ਜ਼ਰੂਰਤ ਹੋਵੇ, ਕਿਤੇ ਕੋਈ ਹੋਰ, ਹੁਣ ਪਿਛਲਾ ਟਾਈਮ ਸੀ ਆਰਥਿਕ ਤੌਰ 'ਤੇ ਬਹੁਤ ਪਰੇਸ਼ਾਨ ਰਿਹਾ ਮੈਂ, ਹੁਣ ਵੀ ਬਹੁਤ ਪਰੇਸ਼ਾਨ ਹਾਂ, ਕੁਛ ਲੋਕਾਂ ਨੂੰ ਮੈਂ ਕਿਹਾ ਕਿ ਯਾਰ ਮੇਰੀ ਮਦਦ ਕਰੋ, ਮੇਰੇ ਹਾਲਾਤ ਇੱਦਾਂ ਦੇ ਨੇ, ਤਾਂ ਜਿਹੜੇ ਲੋਕ ਮੇਰੇ ਨਾਲ ਖੜੇ ਉਹ ਅਨੇਕਾਂ ਲੋਕ ਨੇ,
ਜਿਹੜੇ ਮੈਨੂੰ ਕਦੇ ਮਿਲੇ ਵੀ ਨਹੀਂ ਜੀ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਹੈ ਨਾ। ਅਤੇ ਜਦੋਂ ਮੈਂ ਅਮਰਿੰਦਰ ਨੂੰ ਇਹ ਗੱਲ ਕਹੀ ਤਾਂ ਅਮਰਿੰਦਰ ਨੇ ਮੈਨੂੰ ਮਤਲਬ ਮੈਸੇਜ ਕੀਤਾ ਕਿ ਭਾਅ ਜੀ ਡੋਂਟ ਵਰੀ, ਤੁਸੀਂ ਵੱਡੇ ਭਰਾ ਹੋ, ਆਪਾਂ ਪਰਿਵਾਰ ਹਾਂ, ਇਸ ਕਰਕੇ ਕੋਈ ਫਿਕਰ ਨਾ ਕਰੋ, ਤੁਸੀਂ ਅਸੀਂ ਖੜੇ ਹਾਂ ਤੁਹਾਡੇ ਪਿੱਛੇ। ਯਾਨੀ ਮਤਲਬ ਜਿਹੜੀ ਗੀਤਕਾਰੀ ਹੈ ਜੀ ਜਾਂ ਲਿਖਣਾ ਜੀ ਕਿਸੇ ਵੀ ਵਿਧਾ, ਤੁਸੀਂ ਮਹਿਸੂਸ ਕਰਦੇ ਹੋ ਕਿ ਇਹਦੇ ਨਾਲ ਤੁਹਾਡੀ ਜ਼ਿੰਦਗੀ ਦਾ ਗੁਜ਼ਰ ਬਸਰ, ਗੁਜ਼ਾਰਾ, ਪਰਿਵਾਰ, ਘਰ, ਤੁਹਾਡੀ ਜ਼ਿੰਦਗੀ ਚੱਲ ਸਕਦੀ ਹੈ? ਅੱਜ ਕੱਲ੍ਹ ਚੱਲ ਸਕਦੀ ਹੈ। ਅੱਛਾ, ਅੱਜ ਤੋਂ 15 ਸਾਲ ਪਹਿਲਾਂ, 10 ਸਾਲ ਪਹਿਲਾਂ ਨਹੀਂ ਸੀ ਚੱਲ ਸਕਦੀ, ਪਰ ਅੱਜ ਕੱਲ੍ਹ ਵੀ ਬਹੁਤ ਸਾਰੇ ਗੀਤਕਾਰ ਇਲਜ਼ਾਮ ਲਾ ਰਹੇ ਕਿ ਨਹੀਂ ਇੱਦਾਂ ਗੁਜ਼ਾਰਾ ਨਹੀਂ ਹੁੰਦਾ ਜਾਂ ਇਸ ਤਰ੍ਹਾਂ ਦੀ ਗੱਲ। ਜੇ ਉਹਨਾਂ ਦਾ ਨਹੀਂ ਗੁਜ਼ਾਰਾ ਹੁੰਦਾ ਤਾਂ ਉਹਨਾਂ ਨੂੰ ਨਹੀਂ ਗੀਤਕਾਰੀ 'ਤੇ ਨਿਰਭਰ ਹੋਣਾ ਚਾਹੀਦਾ ਕੱਲ੍ਹ ਜੀ। ਮੈਂ ਇਹ ਗੱਲ ਕਰ ਰਿਹਾ ਕਿ ਦੇਖੋ ਇਹਦੇ ਸਾਡੇ ਵੇਲੇ ਕੀ ਹੁੰਦਾ ਸੀ ਜੀ, ਇਹਦਾ ਇੱਕ ਐਕਚੁਅਲੀ ਮਾਫ ਕਰਨਾ, ਚੈਨਲਾਂ ਦੀ ਜ਼ਿਆਦਾ ਗੱਲ ਬਣਾਈ ਦੀ ਹੈ। ਅੱਛਾ, ਸਾਡੇ ਵੈਬ ਚੈਨਲ ਬਹੁਤ ਚੱਲ ਰਹੇ ਨੇ ਹੈ ਨਾ, ਯੂਟਿਊਬ ਚੈਨਲ ਚੱਲ ਰਹੇ ਨੇ, ਉਹ ਕਿਸੇ ਵੀ ਗੀਤਕਾਰ ਨੂੰ ਕਹਿ ਦਿੰਦੇ ਆ ਕਿ ਤੂੰ ਯਾਰ ਕਿਸੇ ਗਾਇਕ ਨੂੰ ਗਾਲਾਂ ਕੱਢ, ਤੂੰ ਇਹ ਕਹਿ ਕਿ ਉਸ ਗਾਇਕ ਨੇ ਮੇਰਾ ਮਤਲਬ ਮੁੱਲ ਨਹੀਂ ਪਾਇਆ, ਤੇਰੀ ਇੰਟਰਵਿਊ ਅਸੀਂ ਕਰਾਂਗੇ, ਤੇ ਉਹ ਵਾਇਰਲ ਵੀ ਹੁੰਦੀ ਹੈ ਇੰਟਰਵਿਊ ਜੀ ਹੈ ਨਾ। ਫਲਾਣੇ ਗੀਤ ਦਾ ਲੇਖਕ ਆ ਜਿਹੜਾ ਉਹ ਮਾੜੇ ਦਿਨ ਮਤਲਬ ਗੁਜ਼ਾਰ ਰਿਹਾ, ਉਹੋ ਜਿਹਾ ਟਾਈਟਲ ਪਾ ਕੇ ਜੀ, ਉਹਨਾਂ 'ਚ ਕਈ ਗੱਲਾਂ ਸੱਚ ਵੀ ਹੁੰਦੀਆਂ ਹੋਣਗੀਆਂ। ਜੇ ਗੀਤਕਾਰ ਤੁਹਾਡੀ, ਜਿਸ ਵੀ ਇਕੱਲੇ ਗਾਇਕ ਦੀ ਨਹੀਂ ਗੱਲ ਜੀ, ਮਨਪ੍ਰੀਤ ਗਾਇਕ ਕਿਉਂ ਜ਼ਿੰਮੇਵਾਰ ਆ ਕੱਲ, ਤੁਸੀਂ ਪੂਰੀ ਤੁਹਾਡੀ ਕੌਮ ਜ਼ਿੰਮੇਵਾਰ, ਸਾਰੇ ਲੋਕ ਜ਼ਿੰਮੇਵਾਰ ਨੇ ਜਿਸ ਭਾਸ਼ਾ ਦੇ ਵਿੱਚ ਜੀ, ਜਿਸ ਕੌਮ ਦੇ ਲੇਖਕ ਭੁੱਖੇ ਮਰਦੇ ਨੇ, ਉਹ ਸ਼ਰਮ ਪੂਰੀ ਕੌਮ ਨੂੰ ਆਉਣੀ ਚਾਹੀਦੀ ਹੈ ਜੀ। ਗਾਇਕਾਂ ਨੂੰ ਕਿਉਂ ਆਵੇ ਜੀ? ਗਾਇਕ ਤਾਂ ਮਤਲਬ ਤੁਸੀਂ ਇਹ ਦੇਖੋ ਕਿ ਇੱਕ ਗੀਤ ਲਿਖਿਆ ਹੋਇਆ, ਮੈਂ ਲਿਖਿਆ ਕਿ ਮੈਂ ਗੀਤ ਲਿਖਿਆ ਤੇ ਮੈਂ ਕਿਹਾ ਕਿ ਮੈਨੂੰ ਕਿਸੇ ਨੇ ਪੁੱਛਿਆ ਭਾਈ ਤੁਸੀਂ ਕਿਹੜਾ ਗੀਤ ਲਿਖਿਆ, ਮੈਂ ਕਿਹਾ ਜੀ ਮੈਂ ਸ਼ੁਰੂ ਕਰਨ ਲੱਗਿਆ, ਕਿਹਾ ਮੈਂ ਜੀ ਸਿੱਲੀ ਸਿੱਲੀ ਹਵਾ। ਅੱਛਾ ਜੀ, ਤੁਹਾਡਾ ਲਿਖਿਆ ਜੀ? ਮੈਂ ਕਿਹਾ ਕਿਉਂ? ਉਹ ਜੀ ਮੈਂ ਹੰਸ ਰਾਜ ਹੰਸ ਨੇ ਗਾਇਆ ਨਾ ਜੀ। ਮੈਂ ਕਿਹਾ ਹਾਂਜੀ। ਅਸੀਂ ਸੋਚਿਆ ਹੀ ਨਹੀਂ ਜੀ, ਮੈਂ ਕਿਹਾ ਇਹ ਕਿਉਂ ਨਹੀਂ ਸੋਚਿਆ ਤੁਸੀਂ ਵੀ ਇਹ ਕਿਸੇ ਦਾ ਲਿਖਿਆ ਵੀ ਹੋਊਗਾ? ਨਹੀਂ, ਅਸੀਂ ਤਾਂ ਇਹੀ ਸਮਝਦੇ ਵੀ ਹੰਸ ਰਾਜ ਹੰਸ ਦਾ ਹੀ ਹੈ। ਇਹ ਹੁਣ ਯਾਰ ਇਹਦੇ 'ਚ ਯਾਰ ਇਹਨਾਂ ਨੂੰ ਚੇਤਨ ਲੋਕਾਂ ਨੂੰ ਹੋਣਾ ਚਾਹੀਦਾ। ਤੁਸੀਂ ਮੈਂ ਇੱਥੇ ਗੱਲ ਹੋਰ ਜੁੜਦੀ ਇਹ ਗੱਲ ਹੈ ਕਿ ਤੁਸੀਂ ਬਹੁਤ ਸਾਰੇ ਗੀਤਾਂ ਦੇ ਵਿੱਚ, ਚਾਹੇ ਉਹ ਕੁੜੀਆਂ ਦਾ ਕੁੜੀਆਂ ਹੈ, ਚਾਹੇ ਉਹ ਇਹ ਪੰਜਾਬੀ ਮੇਰਾ ਹੈ, ਜਾਂ ਆਪਾਂ ਸਿੱਲੀ ਸਿੱਲਿਆ ਵਾਲੀ ਗੱਲ ਕਰੀਏ ਜਾਂ ਹੋਰ ਕਈ ਤੁਹਾਡੇ ਗੀਤ ਨੇ, ਉਹਨਾਂ ਵਿੱਚ ਤੁਸੀਂ ਨਾਮ ਜਿਵੇਂ ਅਕਸਰ ਗੀਤਕਾਰ ਅਖੀਰਲੇ ਅੰਤਰੇ 'ਚ ਪਾਉਂਦਾ, ਬਹੁਤ ਸਾਰੇ ਗੀਤਾਂ 'ਚ ਤੁਹਾਡਾ ਨਾਮ ਨਹੀਂ ਹੈ ਜੀ, ਉਹਦਾ ਸੁਚੇਤ, ਉਹ ਸੁਚੇਤ ਰੂਪ ਦੇ ਵਿੱਚ ਉਹ ਯਾਰ ਸ਼ਾਇਰੀ ਦਾ ਪੱਧਰ ਦੇਖੋ ਨਾ ਜੀ, ਗੱਲ ਹੋ ਰਹੀ ਆ ਇਹ ਜੋ ਸਿੱਲੀ ਸਿੱਲੀ ਆਉਂਦੀ ਹੈ ਹਵਾ, ਕਿਤੇ ਕੋਈ ਰੋਂਦਾ ਹੋਵੇ ਉਹਦੇ 'ਚ ਮੈਂ ਗਿੱਲ ਪਾਵਾਂ ਜਾਂ ਮੈਂ ਘੋਲੀਆ ਪਾਵਾਂ ਜਾਂ ਮੈਂ ਬਠਿੰਡਾ ਪਾਵਾਂ, ਉਹ ਯਾਰ ਲੈਵਲ ਹੀ ਨਹੀਂ ਰਹਿੰਦਾ ਸ਼ਾਇਰੀ ਗੀਤ ਹੋ ਰਿਹਾ। ਮੇਰੇ ਵੱਜੀ ਸੱਟ ਦੇਖ ਤਾਂ ਹੀ ਰੋ ਪੈਂਦੀ ਸੀ, ਆਪਣੇ ਵੀ ਉਸੇ ਥਾਂ ਤੇ ਪੱਟੀ ਬੰਨ ਲੈਂਦੀ ਸੀ ਹੈ ਨਾ। ਹੁਣ ਉੱਥੇ ਮੈਂ ਗਿੱਲ ਪਾਵਾਂ ਜਾਂ ਅਮਰਦੀਪ ਪਾਵਾਂ, ਮਤਲਬ ਯਾਰ ਉਸ ਦੇਖੋ ਨਾ ਤੁਸੀਂ ਜਿੱਥੇ ਪੈਂਦਾ ਜੀ ਉੱਥੇ ਤਾਂ ਪਾਇਆ ਪਾਉਣੇ ਹੋ, ਠੀਕ ਹੈ। ਪਿੰਡ ਮੇਰਾ ਵੱਡਾ ਘੋਲੀ ਆ, ਸਾਰੇ ਮੁੰਡੇ ਮੈਨੂੰ ਕਹਿੰਦੇ ਗਿੱਲ ਬਾਈ, ਫਿਰ ਲੈਂਬਰ ਦਾ ਪੂਰੀ ਦੁਨੀਆ ਵਿੱਚ ਚੱਲਦਾ ਗੀਤ ਆ, ਡੀਜੇ ਤੇ ਅੱਜ ਵੀ ਚੱਲਦਾ, ਕਿਹੜੇ ਪਿੰਡ ਦੀ ਤੂੰ ਨੀ ਇਹਨਾਂ 10,000 ਮੇਲਣੇ, ਉਹਦੇ ਗੱਲ ਪਿੰਡ ਵੱਡੇ ਘੋਲੀਏ ਤੂੰ ਰਾਜ ਕਰੀ ਆ ਕੇ ਬਣ ਕੇ ਗਿੱਲਾਂ ਦੀ ਨੂੰਹ ਨੀ ਇੱਥੇ ਜੁੜਦਾ ਨਾ ਜੁੜਦੇ, ਠੀਕ ਹੈ। ਜਿਹੜੇ ਗਾਇਕਾਂ ਗੀਤਕਾਰਾਂ ਨੇ ਗੀਤਾਂ ਚ ਨਾਂ ਪਾਏ ਆ ਉਹਨਾਂ ਸਾਰਿਆਂ ਨੂੰ ਜੀ 50,000 ਮਹੀਨਾ ਦੀ ਪੈਨਸ਼ਨ ਲੱਗੀ, ਉਹਦਾ ਕੋਈ ਫਾਇਦਾ ਨੀ ਜੀ। ਤੁਸੀਂ ਕਿੰਨੇ ਮਰਜ਼ੀ ਹਿੱਟ ਗੀਤ ਦੇ ਤੇ ਕੋਈ ਕੁਛ ਕਰਤੇ, ਜੇ ਤੁਸੀਂ ਮੰਗ ਨੀ ਨਾ ਸਕਦੇ ਪੈਸੇ ਜੀ ਤਾਂ ਤੁਹਾਨੂੰ ਦਿੰਦਾ ਕੋਈ ਨੀ। ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਪੁਰਾਣੇ ਗਾਇਕ ਪਤਾ ਕੀ ਕਰਦੇ ਹੁੰਦੇ ਸੀ, ਲੁਧਿਆਣੇ ਵਾਲੇ ਸੁਣਦੇ ਹੁੰਦੇ ਆ ਸੀ ਗੱਲ, ਉਹ ਗੀਤਕਾਰ ਨੂੰ ਚੁਬਾਰੇ ਚੜਾ ਦਿੰਦੇ ਸੀ, ਨਾਲ ਅਧੀਆ ਪਊਆ ਬੋਤਲ ਜਿੰਨੀ ਵੀ ਉਹਦੀ ਕਪੈਸਿਟੀ ਸੀ ਉਹ ਦਾਰੂ ਫੜਾ ਦਿੰਦੇ ਸੀ, ਗੰਢਾ ਤੇ ਨੂਣ ਬਸ, ਤੇ ਉਹਨੂੰ ਕਹਿੰਦੇ ਸੀ ਡਾਇਰੀ ਗੀਤ ਲਿਖ ਕੇ ਜਾ ਚਾਰ, ਉਹ ਬਾਬੇ ਲਿਖਣ ਵੀ ਲੱਗ ਜਾਂਦੇ ਸੀ। ਜਾਣ ਲੱਗੇ ਨੂੰ 200 ਰੁਪਇਆ ਪਾ ਕੇ, ਸਾਹਮਣੇ ਬੱਸ ਸਟੈਂਡ ਸੀਗਾ ਧਿਆਨ ਸਿੰਘ ਕੰਪਲੈਕਸ ਦੇ, ਉੱਥੋਂ ਬੱਸ ਚੜਾ ਦਿੰਦੇ। ਬਾਅਦ 'ਚ ਅਸੀਂ ਉਹੀ ਗੀਤਕਾਰਾਂ ਬਾਰੇ ਅਸੀਂ ਸੁਣਦੇ ਸੀ ਵੀ ਕੋਈ ਖੂਹ ਖਾਤੇ ਪੈ ਕੇ ਮਰ ਗਿਆ, ਕੋਈ ਕਿਤੇ ਮਰ ਗਿਆ ਵਿਚਾਰਾ, ਕੋਈ ਬਹੁਤ ਬੁਰੇ ਹਾਲ ਸੀ। ਉਦੋਂ ਬਾਅਦ ਸਾਡੇ ਵੇਲੇ ਕੀ ਹੁੰਦਾ ਸੀ,
ਉਹਨਾਂ ਦੇ ਗੀਤ ਗਾਇਕਾਂ ਦੇ ਜਵਾਕ ਸਕੂਲ ਛੱਡ ਕੇ ਆਉਣੇ, ਅੱਛਾ, ਉਹਨਾਂ ਦੀਆਂ ਗੱਡੀਆਂ ਧੋਣੀਆਂ, ਹੈਨਾ, ਸਾਰਾ ਕੁਝ ਕਰਨਾ, ਫਿਰ ਉਹਨੂੰ ਕਹਿਣਾ ਗੀਤ ਵੀ ਗਾ ਦੇ ਬਾਈ, ਜਦੋਂ ਉਹਨੇ ਗੀਤ ਗਾ ਦੇਣਾ ਫਿਰ ਉਹਨੂੰ ਕਹਿਣਾ ਗੀਤ ਹਿੱਟ ਹੋ ਗਿਆ ਨਾ, ਮੈਨੂੰ ਪੈਸੇ ਨੀ ਦਿੱਤੇ ਯਾਰ, ਪਹਿਲੇ ਦਿਨੋਂ ਹੀ ਤੂੰ ਉਹਦੇ ਨਾਲ ਆਪਦਾ ਵਿਵਹਾਰ ਐਂ ਕੀਤਾ ਕਿ ਤੂੰ ਇਹ ਦਰਸਾ ਹੀ ਨਹੀਂ ਸਕਿਆ ਕਿ ਭਾਈ ਮੇਰਾ ਹੱਕ ਬਣਦਾ, ਮੈਂ ਗੀਤ ਦਿੱਤੇ ਤਾਂ ਮੈਂ ਇਹਨੂੰ ਪੈਸੇ ਲਊਂਗਾ, ਮੈਂ ਤੇਰੇ, ਤੂੰ ਤਾਂ ਉਹਦੇ ਘਰੇ ਚਾਕਰ ਬਣ ਕੇ ਰਿਹਾ, ਹੈਨਾ, ਕਿਉਂ ਐਂ ਕੀਤਾ ਤੁਸੀਂ, ਸਾਡੀ ਬੇਇੱਜ਼ਤੀ ਕਰਾਈ, ਸਾਡੀ ਮੀਨਸ ਪੂਰੇ ਸਾਹਿਤ ਦੀ ਸ਼ਬਦਾਂ ਦੀ ਬੇਇੱਜ਼ਤੀ ਆ, ਜਦੋਂ ਗਾਇਕ ਦੇ ਪੈਰਾਂ ਦੇ ਵਿੱਚ ਬਹਿ ਕੇ ਗੀਤਕਾਰ ਇਹ ਕਹਿੰਦਾ ਕਿ ਮੇਰੇ ਗੀਤ ਗਾ ਦੇ। ਇੱਕ ਛੋਟੀ ਗੱਲ ਮੈਂ ਤੁਹਾਨੂੰ ਦੱਸਦਾ, ਅਸੀਂ ਨਾ ਇੱਕ ਪ੍ਰੋਗਰਾਮ ਸੀਗਾ ਅੰਗਰੇਜ਼ ਅਲੀ ਦੇ ਪਿੰਡ, ਅੱਛਾ, ਅੰਗਰੇਜ਼ ਅਲੀ ਬਹੁਤ ਸੁਰੀਲਾ ਗਾਇਕ ਆ ਸਾਡਾ ਭਰਾ, ਜੀਰੇ ਕੋਲ ਉਹਦਾ ਪਿੰਡ ਆ, ਅੱਛਾ ਜੀ, ਉੱਥੇ ਪ੍ਰੋਗਰਾਮ ਸਤਵਿੰਦਰ ਬੁੱਗਾ, ਰਾਣੀ ਰਣਦੀਪ, ਗੋਰਾ ਚੱਕ ਵਾਲਾ ਤੇ ਇੱਕ ਦੋ ਬੰਦੇ ਹੋਰ ਜੀ, ਤੇ ਗੁਰਨਾਮ ਗਾਮੇ ਦਾ ਸਨਮਾਨ ਉੱਥੇ, ਅੱਛਾ, ਗੁਰਨਾਮ ਗਾਮਾ ਜਿਹੜਾ ਪਿਛਲੇ ਦਿਨਾਂ 'ਚ ਸਾਨੂੰ ਸਰੀਰਕ ਵਿਛੋੜਾ ਦੇ ਗਿਆ ਸਾਡਾ ਭਰਾ ਜੀ, ਹੈਨਾ, ਉਹਦਾ ਉੱਥੇ ਸਨਮਾਨ ਜੀ, ਤੇ ਮਗਰ ਬੈਠੇ ਸਟੇਜ ਦੇ ਤੰਬੂ ਦੇ ਮਗਰ ਜੀ, ਤੇ ਬੁੱਗਾ ਭਾਈ ਦੀ ਚੜ੍ਹਾਈ ਸੀ ਉਦੋਂ, ਹੈਨਾ, ਬਾਕੀ ਸਾਰੇ ਵੀ ਵੱਡੇ ਸਟਾਰ ਸੀ, ਰਾਣੀ ਰਣਦੀਪ, ਇਸ਼ਕੇ ਦੀ ਮਾਰ, ਹੋਰ ਸਭ ਜਿਹੜੇ ਵੀ ਸੀ, ਉਹ ਜਿਹੜੇ ਮਗਰ ਆਏ ਮੁੰਡੇ ਫੋਟੋਆਂ ਖਿਚਾਉਣ, ਤੇ ਉਹ ਉਹਨਾਂ ਨੇ ਫੋਟੋਆਂ ਖਿਚਾਉਂਦੇ ਖਿਚਾਉਂਦੇ ਜਿਹੜੇ ਧੱਕੇ ਮੈਨੂੰ ਤੇ ਗੁਰਨਾਮ ਗਾਮੇ ਨੂੰ ਮਾਰੇ, ਅੱਛਾ, ਉਹ ਤੁਸੀਂ ਸੋਚ ਨੀ ਸਕਦੇ, ਮਤਲਬ ਸਾਡੇ ਉਹਨਾਂ ਨੇ ਪੈਰ ਮਿੱਧੇ, ਸਾਨੂੰ ਪਰਾਂ ਧੱਕਿਆ ਜਿਹਨਾਂ ਸਨਮਾਨ ਕਰਨਾ ਸੀ, ਹਾਂ, ਤੇ ਉਹਨਾਂ ਨੇ ਫੋਟੋਆਂ ਖਿਚਾਈਆਂ ਉਹ ਗਾਇਕਾਂ ਨਾਲ, ਮੈਂ ਦੇਖ ਪਾਸੇ ਜੇ ਹੋ ਗਿਆ, ਮੈਂ ਕਿਹਾ ਕੋਈ ਗੱਲ ਨੀ, ਅੱਧੇ ਕੁ ਘੰਟੇ ਬਾਅਦ ਆ ਕੇ ਜੀ ਸਨਮਾਨ ਆ ਗੁਰਨਾਮ ਗਾਮੇ ਦਾ, ਤੇ ਸਟੇਜ ਤੇ ਚੜ੍ਹ ਗਈ ਲੈ ਕੇ, ਉਹੀ ਪੰਡਾਲ 'ਚ ਬੈਠੇ ਤਾੜੀਆਂ ਮਾਰ ਰਹੇ, ਮੈਂ ਫੜ ਲਿਆ ਮਾਇਕ, ਅੱਛਾ, ਮੈਂ ਕਿਹਾ ਵੀ ਮਤਲਬ ਤੁਸੀਂ ਕੀ ਸਮਝਦੇ ਹੋ, ਮੈਂ ਯਾਰ ਮਗਰ ਤਾਂ ਯਾਰ ਤੁਸੀਂ ਸਾਨੂੰ ਧੱਕੇ ਮਾਰੇ, ਸਾਡੇ ਪੈਰ ਮਿੱਧੇ, ਸਾਨੂੰ ਤੁਸੀਂ ਕਿਹਾ ਪਰਾਂ ਹੋ ਜਾ ਬਾਈ ਯਾਰ ਫੋਟੋ ਖਿਚਾ ਲੈਣ ਦੇ, ਹੈਨਾ, ਤੇ ਇਹ ਗੁਰਨਾਮ ਗਾਮਾ ਉਹੀ ਹੈ ਜੀ, ਹੈਨਾ, ਇੰਨਾ ਤੈਨੂੰ ਪਿਆਰ ਕਰਾਂ ਜਾਂ ਜਿਹੜੇ ਵੀ ਉਹਦੇ ਗਾਣੇ ਹਿੱਟ ਹੋਏ ਜੀ, ਮੇਰੀ ਇਸ ਗੱਲ ਤੋਂ ਗਾਇਕ ਗੁੱਸੇ ਹੋ ਗਏ, ਅੱਛਾ, ਮੈਂ ਯਾਰ ਹੋ ਜਾਓ ਕੋਈ ਗੱਲ ਨੀ, ਮੈਂ ਤਾਂ ਗੀਤਕਾਰ ਹਾਂ, ਮੈਂ ਤਾਂ ਗੀਤਕਾਰਾਂ ਦੇ ਹੱਕ 'ਚ ਖੜੂੰਗਾ, ਉਦੋਂ ਵੀ ਖੜਿਆ ਸੀ, ਅੱਜ ਵੀ ਖੜਿਆ ਸੀ, ਅੱਜ ਵੀ ਖੜੂੰਗਾ, ਆਉਣ ਵਾਲੇ ਜਿੰਨਾ ਚਿਰ ਮੈਂ ਜਿਉਂਦਾ, ਮੈਂ ਗੀਤਕਾਰਾਂ ਦਾ ਬੰਦਾ, ਮੈਂ ਗੀਤਕਾਰਾਂ ਲਈ ਲੜੂੰਗਾ, ਗੀਤਕਾਰਾਂ ਦੇ ਹੱਕ 'ਚ ਖੜੂੰਗਾ, ਪਰ ਜਿਹੜੀਆਂ ਗੱਲਾਂ ਮੈਂ ਪਹਿਲਾਂ ਕਹੀਆਂ ਉਹ ਗੀਤਕਾਰਾਂ ਨੂੰ ਵੀ ਸਮਝਣੀਆਂ ਚਾਹੀਦੀਆਂ, ਯਾਨੀ ਕਿ ਦੋਨੇ ਤਰ੍ਹਾਂ ਦੀ ਗੱਲ, ਹਾਂਜੀ ਹਾਂ, ਤੇ ਲੋਕਾਂ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੇ, ਬਿਲਕੁਲ, ਉਹ ਯਾਰ ਪਛਾਣ ਕਰੋ ਨਾ ਤੁਸੀਂ, ਸਾਡੇ ਖਿਡਾਰੀ, ਸਾਡੇ ਚਾਹੇ ਲੇਖਕ ਨੇ ਚਾਹੇ ਗਾਇਕ ਨੇ, ਸਾਡਾ ਸਰਮਾਇਆ ਨੇ, ਨਹੀਂ ਤੁਸੀਂ ਪਛਾਣ ਕਰੋ ਨਾ ਯਾਰ ਇਹ ਕੌਣ ਬੰਦਾ, ਮਤਲਬ ਇੱਕ ਸ਼ਬਦ ਆ, ਮਤਲਬ ਮੰਨ ਲਓ ਇੱਕ ਲਾਈਨ ਆ ਜੀ, ਕਿ ਕੋਈ ਗੀਤ, ਮਤਲਬ ਤੇਰਾ ਗੀਤ ਸੁਣ ਲਿਆ ਕਿਸੇ ਨੇ ਕਿ ਦੌਲਤਾਂ ਵੀ ਮਿਲ ਗਈਆਂ, ਸ਼ੋਹਰਤਾਂ ਵੀ, ਕਿਆ ਗਾਣਾ ਯਾਰ ਬਲਕਾਰ ਨੇ ਗਾ, ਬਹੁਤ ਵਧੀਆ, ਉਹਦਾ ਯਾਰ ਫਰਜ਼ ਨਹੀਂ ਬਣਦਾ ਆ ਬੰਦੇ ਦਾ ਕਿ ਯਾਰ ਇਹ ਲਿਖਿਆ ਕੀ ਨਹੀਂ ਜੀ, ਉਹਦਾ ਪਤਾ ਤਾਂ ਕਰੀਏ ਜੀ, ਉਹ ਜਿਹੜਾ ਸਵਾਦ ਲੈ ਰਿਹਾ ਉਹਨੂੰ ਇਹ ਨਹੀਂ ਪਤਾ ਕਿ ਉਹ ਅਧੂਰਾ ਸਵਾਦ ਲੈ ਰਿਹਾ, ਜਿੰਨਾ ਚਿਰ ਉਹਨੂੰ ਇਹ ਹੀ ਨਹੀਂ ਪਤਾ ਕਿ ਗੀਤਕਾਰ ਕੌਣ ਜੀ, ਹੈਨਾ, ਹੁਣ ਜਿਹੜੇ ਨਵੇਂ ਮੁੰਡਿਆਂ ਨੇ ਮਨਾਏ ਆ, ਗਾਇਕ ਵੀ ਮਨਾਏ ਆ ਜੀ, ਹੈਨਾ, ਚਾਹੇ ਹੈਪੀ ਰਾਏ ਕੋਟੀਆ, ਚਾਹੇ ਜਾਨੀ ਆ, ਚਾਹੇ ਕੋਈ ਹੋਰ ਬੰਦੇ ਆ ਜੀ, ਕਮਰਸ਼ੀਅਲ ਲਿਖਦੇ ਆ ਔਰ ਬਹੁਤ ਸਾਰੇ ਪੈਸੇ ਲੈਂਦੇ ਆ, ਮੈਂ ਬਹੁਤ ਖੁਸ਼ ਹਾਂ ਇਸ ਗੱਲ, ਅੱਛਾ, ਉਹ ਕੀ ਲਿਖਦੇ ਆ ਇਹ ਨਹੀਂ ਸਾਡੇ ਬਹਿਸ ਦਾ ਵਿਸ਼ਾ, ਮੈਂ ਇਸ ਗੱਲ ਤੇ ਬਹੁਤ ਖੁਸ਼ ਹਾਂ ਕਿ ਉਹ ਬਹੁਤ ਸਾਰੇ ਪੈਸੇ ਲੈਂਦੇ ਨੇ ਔਰ ਟਕਾ ਕੇ ਲੈਂਦੇ ਨੇ, ਚੰਗੀਆਂ ਗੱਡੀਆਂ 'ਚ ਰਹਿੰਦੇ ਨੇ, ਚੰਗੇ ਘਰਾਂ 'ਚ ਰਹਿੰਦੇ ਨੇ, ਚੰਗੀ ਜ਼ਿੰਦਗੀ ਜਿਉਂਦੇ ਨੇ, ਕਿਉਂਕਿ ਜੇ ਤੁਹਾਡਾ ਲੈਵਲ ਹੀ ਤੁਹਾਡੇ ਲੋਕਾਂ ਦਾ ਚੰਗੀ ਜ਼ਿੰਦਗੀ ਬਾਰੇ ਤੁਸੀਂ ਇਹੀ ਸਮਝਦੇ ਹੋ ਕਿ ਪੈਸੇ ਹੋਣੇ ਚਾਹੀਦੇ ਆ ਜੀ, ਤਾਂ ਫਿਰ ਐਂ ਐਂ ਕਰਨਾ ਪਊਗਾ ਨਾ ਜੀ। ਤੁਸੀਂ ਬਤੌਰ ਕਵੀ, ਬਤੌਰ ਗੀਤਕਾਰ, ਬਤੌਰ ਫਿਲਮ ਲੇਖਕ ਜਾਂ ਬਤੌਰ ਨਿਰਦੇਸ਼ਕ ਕਿਵੇਂ ਜਾਣੇ ਜਾਣਾ ਚਾਹੁੰਦੇ ਹੋ, ਤੁਹਾਨੂੰ ਕਿਵੇਂ ਚੰਗਾ ਲੱਗਦਾ ਕਿ ਤੁਹਾਨੂੰ ਪਛਾਣ ਤੁਹਾਡੀ ਕਿਵੇਂ ਲੋਕ ਕਰਨ? ਮੈਨੂੰ ਕਵਿਤਾ ਲਿਖਣਾ ਚੰਗਾ ਲੱਗਦਾ ਕਿਉਂਕਿ ਜਿਹੜੀ ਗੱਲ ਕਵਿਤਾ 'ਚ ਲਿਖੀ ਜਾਣੀ ਆ ਉਹ ਕਵਿਤਾ 'ਚ ਹੀ ਲਿਖੀ ਜਾਣੀ ਆ, ਉਹ ਮੈਂ ਕਵਿਤਾ 'ਚ ਹੀ ਲਿਖਦਾ ਜੀ। ਜਿਹੜੀ ਗੱਲ ਗੀਤ 'ਚ ਲਿਖੀ ਜਾਣੀ ਆ ਉਹ ਮੈਂ ਅੱਜ ਵੀ ਗੀਤ 'ਚ ਹੀ ਲਿਖਦਾ ਜੀ। ਮੇਰੇ ਗੀਤ ਆਉਣ ਵਾਲੇ ਟਾਈਮ 'ਚ ਹੁਣ ਤੁਹਾਨੂੰ ਰਿਕਾਰਡ ਹੋਏ ਵੀ ਮਿਲਣਗੇ, ਫਿਲਮਾਂ ਖਾਤਰ ਵੀ ਲਿਖਦਾ ਮੈਂ, ਮੇਰੇ ਤੋਂ ਹੋਰ ਡਾਇਰੈਕਟਰ ਵੀ ਆਪਦੀਆਂ ਫਿਲਮਾਂ ਖਾਤਰ ਗੀਤ ਲਿਖਾ ਲੈਂਦੇ। ਤੁਸੀਂ ਉਹਦੀ ਕਿਤਾਬ ਦੇ ਵਿੱਚ ਲਿਖਿਆ ਵੀ ਹੈ ਖੁਦ, ਹਾਂਜੀ, ਕਿ ਬਿਆਨ ਹਲਫੀ ਜਿਹੜਾ ਤੁਸੀਂ ਕੀਤਾ ਕਿ ਮੈਂ ਕੋਈ ਸਿੱਧ ਕਰਨ ਲਈ ਨਹੀਂ ਲਿਖਦਾ। ਹਾਂਜੀ ਹਾਂ,
हाँ बिल्कुल जी, के मैं जो मैनू गीत राही गल लिखनी है मैं गीत राही लिखी जी, जो मैं कविता राही लिखनी है मैं कविता राही लिखी जी, जो मैं शॉर्ट फिल्म राही कहनी है मैं शॉर्ट फिल्म लिख के बनाऊंगा जी, जो मैं फीचर फिल्म राही लिखनी है गल उन्हें फीचर फिल्म यानी हर विधा दा आपदा एक रंग आपदा रूप है। पर जी पर मैनू माण इस गल ते हुंदा जी के लोग मैनू ये कहन के फिल्म डायरेक्टर राइटर अमरदीप गिल क्यों जी। क्योंकि वो सारिया विधावान ने जिहड़ियां कविता गीत फिल्म वो फिल्म च आ गई जी, फिल्म दे विच लेखन भी आ गया, फिल्म च रंगमंच भी आ गया, फिल्म च पेंटिंग भी आ गई, फिल्म दे विच गीतकारी भी आ गई, कविता भी आ गई, नृत्य भी आ गया, सब कुछ आ गया, सब कुछ आ गया जी। मैं फिल्म मेकर दे तौर ते जी चाहना कि लोग मैनू याद रखन जां मैनू संबोधन करन के ए फिल्म मेकर अमरदीप सिंह गिल जी, ए राइटर डायरेक्टर फिल्म राइटर डायरेक्टर अमरदीप सिंह गिल, मेरे लिए ये सब तो वड्डा संबोधन होगा जी, है ना। ये मैनू चंगा लगता इस गल ते, पर मैं एक गल कहना हुना कि सिनेमा कला का सब तो ताकतवर ते समर्थ माध्यम है ना, जिहड़ा असी बहुत समय तक लोटुआं दे हथ च दे रखिया ਉਹਨਾਂ ਲੋਕਾਂ ਦੇ ਹੱਥ 'ਚ ਦੇਈ ਰੱਖਿਆ ਜਿਹੜੇ ਸਾਨੂੰ ਆਪਦੇ ਟਾਈਪ ਦੀਆਂ ਆਪਦੀਆਂ ਮਸਾਲਾ ਫਿਲਮਾਂ ਬਣਾ ਕੇ ਲੁੱਟਦੇ ਨੇ ਜੀ। ਅਸੀਂ ਕਿਉਂ ਨਾ ਸਿਨੇਮਾ ਬਣਾਈਏ ਆਪਦਾ, ਅਸੀਂ ਬਣਾ ਸਕਦੇ ਹਾਂ, ਅਸੀਂ ਸੋਚ ਸਕਦੇ ਹਾਂ, ਅਸੀਂ ਲਿਖ ਸਕਦੇ ਹਾਂ ਜੀ। ਨਵੇਂ ਮੁੰਡੇ ਜੀ ਜਦੋਂ ਮੇਰੇ ਕੋਲ ਆਉਂਦੇ ਨੇ, ਈਵਨ ਕਿ ਸਾਡੀਆਂ ਬੇਟੀਆਂ ਬੱਚੀਆਂ ਜਦੋਂ ਮੈਨੂੰ ਕਹਿੰਦੀਆਂ ਨੇ ਕਿ ਸਰ ਮੈਂ ਤੁਹਾਨੂੰ ਅਸਿਸਟ ਕਰਨਾ ਚਾਹੁੰਦੀ ਹਾਂ ਜੀ, ਜਾਂ ਮੁੰਡੇ ਕਹਿੰਦੇ ਨੇ ਕਿ ਮੈਂ ਫਿਲਮ ਮੇਕਰ ਬਣਨਾ ਚਾਹੁੰਦਾ, ਜਾਂ ਕੁੜੀ ਕਹਿੰਦੀ ਹੈ ਕਿ ਮੈਂ ਫਿਲਮ ਮੇਕਰ ਬਣਨਾ ਚਾਹੁੰਦੀ ਹਾਂ, ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਜੀ। ਸੋ ਬਹੁਤ ਚੰਗਾ ਲੱਗਿਆ, ਦਿਲ ਨਹੀਂ ਕਰਦਾ ਸੀ ਕਿ ਗੱਲਾਂ ਬਾਤਾਂ ਦਾ ਸਿਲਸਿਲਾ ਖਤਮ ਹੋਵੇ, ਅਤੇ ਜਦੋਂ ਕਦੇ ਫੇਸਬੁੱਕ ਬਣਿਆ ਤੁਹਾਡੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ, ਹੋਰ ਵਿਸਥਾਰ ਦੇ ਵਿੱਚ ਜਾਣਾਂਗੇ, ਅਤੇ ਬਹੁਤ ਅੱਛੀ ਤੁਹਾਡੀ ਮਿਹਰਬਾਨੀ, ਤੁਸੀਂ ਟਾਈਮ ਦਿੱਤਾ, ਅਤੇ ਜੇ ਤੁਹਾਡੇ ਕੋਈ ਮਨ 'ਚ ਗੱਲ ਅੱਜ ਦੇ ਸੰਦਰਭ 'ਚ ਕੋਈ ਰਹਿ ਗਈ ਹੋਵੇ ਤਾਂ ਤੁਸੀਂ ਜ਼ਰੂਰ ਸਾਂਝੀ ਕਰ ਸਕਦੇ। ਨਹੀਂ ਮੈਂ ਤਾਂ ਬਸ ਇਹੀ ਗੱਲ ਹੈ ਕਿ ਮੈਨੂੰ ਗੱਲਾਂ ਬਹੁਤ ਕਰਨ ਦੀ ਆਦਤ ਹੈ ਜੀ, ਮੈਨੂੰ ਬਹੁਤ ਗੱਲਾਂ ਆਉਂਦੀਆਂ ਵੀ ਨੇ, ਤੁਹਾਡੇ ਕੋਲ ਬਹੁਤ ਕੁਝ ਭੰਡਾਰ ਹੈ, ਤੇ ਮੇਰਾ ਜ਼ਿਆਦਾ ਤਜਰਬਾ ਐਕਸਪੀਰੀਅੰਸ ਜਿਹੜਾ ਉਹ ਹਨਾ, ਤੇ ਮੈਨੂੰ ਕਈ ਰਿਹਾਸਾ ਵੀ ਆਉਂਦਾ ਹੁੰਦਾ, ਮਤਲਬ ਮੇਰੀ ਕੋਈ ਇੰਟਰਵਿਊ ਹੁੰਦੀ ਹੈ ਜਿਹੜੀ ਉਹਦੇ ਹੇਠਾਂ ਬਹੁਤ ਸਾਰੇ ਕਮੈਂਟ ਹੁੰਦੇ ਆ ਜਿਹੜੇ ਮੇਰੇ ਹੱਕ 'ਚ ਹੁੰਦੇ ਆ ਜੀ, ਇੱਕ ਅੱਧਾ ਦੋ ਚਾਰ ਕਮੈਂਟ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਮੇਰੇ ਵਿਰੋਧ 'ਚ ਹੁੰਦੇ ਆ। ਅੱਛਾ, ਇਹ ਬੜਾ ਗੰਦਾ ਬੰਦਾ, ਮਤਲਬ ਇਹੋ ਜਿਹਾ ਤੱਕ ਵੀ ਲਿਖਿਆ ਮੈਂ ਦੇਖਿਆ ਹਨਾ, ਮੈਂ ਬੜਾ ਹੈਰਾਨ ਹੁੰਦਾ ਹੁੰਦਾ ਕਿ ਕੌਣ ਲੋਕ ਨੇ ਉਹ ਹਨਾ, ਪਰ ਫਿਰ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਕੁਦਰਤ ਨੇ ਜਿਹੜੀ ਇਹ ਬੜਾ ਬੈਲੈਂਸ ਬਣਾਈ ਰੱਖਦੀ ਹੈ ਹਨਾ। ਮੈਂ ਉਦੋਂ ਬਹੁਤ ਗਲਤ ਸੀ ਜਦੋਂ ਮੈਂ 100% ਲੋਕਾਂ ਦੀ ਨਜ਼ਰ 'ਚ 100% ਹੀ ਸਹੀ ਬਣਨ ਦੀ ਕੋਸ਼ਿਸ਼ ਕਰਦਾ ਰਿਹਾ, ਜਦੋਂ ਮੈਨੂੰ ਇਹ ਗੱਲ ਬਹੁਤ ਤੰਗ ਕਰਦੀ ਸੀ ਕਿ ਯਾਰ ਉੱਥੇ 1000 ਬੰਦਾ ਸੀ, 995 ਬੰਦੇ ਕਹਿੰਦੇ ਵੀ ਬਾਈ ਤੂੰ ਬਹੁਤ ਘੈਂਟ ਆ, ਤੇ 5 ਬੰਦੇ ਯਾਰ ਬੋਲੇ ਨਹੀਂ, ਤਾਂ ਮੈਨੂੰ ਫਿਕਰ ਪੈ ਜਾਂਦਾ ਸੀ। ਅੱਛਾ, ਪਰ ਹੁਣ ਮੈਂ ਇੰਨਾ ਮੈਚੋਰ ਹੋ ਗਿਆ, ਮੈਂ ਸਮਝ ਗਿਆ ਕਿ ਯਾਰ ਬੇਸ਼ੱਕ ਲੋਕ ਮੈਨੂੰ ਨਫ਼ਰਤ ਕਰਦੇ ਹੋਣਗੇ, ਬੇਸ਼ੱਕ ਲੋਕ ਮੈਨੂੰ ਗਲਤ ਸਮਝਦੇ ਹੋਣਗੇ ਜੀ, ਪਰ ਮੈਨੂੰ ਪਿਆਰ ਕਰਨ ਵਾਲਿਆਂ ਦੀ ਤੇ ਮੈਨੂੰ ਸਹੀ ਸਮਝਣ ਵਾਲਿਆਂ ਦੀ ਤੇ ਮੈਨੂੰ ਸਮਝਣ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ, ਇਸ ਕਰਕੇ ਮੈਂ ਬਹੁਤ ਮਨੋ ਸ਼ਾਂਤ ਰਹਿਣਾ ਜੀ, ਅਤੇ ਮੈਂ ਆਪਣੇ ਪਿਆਰ ਕਰਨ ਵਾਲਿਆਂ ਨੂੰ ਵੀ ਅਤੇ ਜਿਹੜੇ ਮੈਨੂੰ ਨਹੀਂ ਵੀ ਪਿਆਰ ਕਰਦੇ ਉਹਨਾਂ ਨੂੰ ਵੀ, ਜਿਹੜੇ ਜਿਨ੍ਹਾਂ ਤੱਕ ਮੇਰੀ ਆਵਾਜ਼ ਪਹੁੰਚ ਰਹੀ ਹੈ, ਜਿਨ੍ਹਾਂ ਤੱਕ ਮੇਰੀ ਇਹ ਤਸਵੀਰ ਪਹੁੰਚ ਰਹੀ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਸਤਿਕਾਰ, ਬਹੁਤ ਬਹੁਤ ਪਿਆਰ, ਅਤੇ ਇਹ ਇੱਕ ਸਫ਼ਰ ਹੈ ਉਹ ਇੱਦਾਂ ਹੀ ਚੱਲਦਾ ਰਹੇ ਜੀ, ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਤੁਹਾਡੀ ਸਾਰੀ ਟੀਮ ਦਾ ਬਹੁਤ ਸ਼ੁਕਰੀਆ, ਬਹੁਤ ਤੁਹਾਨੂੰ ਸ਼ੁਭਕਾਮਨਾਵਾਂ, ਬਹੁਤ ਬਹੁਤ ਮਿਹਰਬਾਨੀ ਜੀ, ਔਰ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਜੋ ਜੋ ਤੁਹਾਡੇ ਸੁਪਨੇ ਜਿਹੜੇ ਹਲੇ ਅਧੂਰੇ ਮਹਿਸੂਸ ਹੁੰਦੇ ਆ ਤੁਹਾਨੂੰ, ਉਹ ਜਲਦੀ ਪੂਰੇ ਹੋਣ, ਤਾਂ ਕਿ ਦਰਸ਼ਕਾਂ ਨੂੰ ਸਰੋਤਿਆਂ ਨੂੰ ਚੰਗੀਆਂ ਹੋਰ ਵੀ ਫਿਲਮਾਂ, ਚੰਗੇ ਹੋਰ ਵੀ ਗੀਤ ਤੁਸੀਂ ਉਸ ਖੇਤਰ ਦੇ ਵਿੱਚ ਦੇ ਸਕੋ। ਸੋ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਅਗਲੀ ਸ਼ਖਸੀਅਤ ਦੇ ਨਾਲ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਹੁਤ ਪਿਆਰ ਨਾਲ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਜੀ।